सत श्री अकाल। तुसी पंजाबिस्तान टीवी देख रहे हो। मैं तुहाडे नाल सुखविंदर सिंह, मेरे नाल वर्ल्ड पंजाबी विभाग के डायरैक्टर प्रोफेसर बलकार सिंह मौजूद ने। असी गलबात करांगे कि इस वेले जिहड़ा रौला रप्पा बेअदबी के मसलियां नूं लैके काफ़ी गंभीर हुंदा जा रहा है कि हुण तक बेअदबी वाले मामलों के उत्ते सिर्फ सियासत ही क्यों हुई है, हुण तक इंसाफ क्यों नहीं मिलिया। तो दूजी गल एक वड्डी ये कि जदों असी थोड़ा पिछे होर जाने हैं, काफ़ी साल पिछे जिवें नकोदर कांड तो जो शुरू करिए कि अज तक वह भी इंसाफ भालते हैं कि अज तक उन्हें शहीदों को क्यों नहीं इंसाफ मिले। उदों भी बेअदबी का मसला, बरगाड़ी का हुण मसला आया, इहदे विच भी सियासत ते सियासत लगातार सियासत हो रही है। अकाली दल अपने दम गजे मार रहा है, कांग्रेस अपने मारती है। 2017 के जो वादा किया हौली हौली करके हुण इदां महसूस हुंदा है कि यह एक किस्म के नाल लोकां दीआं भावनावां दे नाल खिलवाड़ की गई है। इस दे पिछोकड़ दे उत्तों असीं शुरुआत करांगे। प्रोफेसर साहब, तुहाडा स्वागत है पंजाबिस्तान टीवी ते। खालसा वाहिगुरु जी की फतेह। वाहिगुरू जी की फतेह। प्रोफेसर साहब, सब तो पहला तुसीं अज दे हालात नूं किस तरह देखदे हो बेअदबी वाले मसलियां नूं लैके? देखो असल विच यह है कि जिहड़ी गल सियासत दे विच रुल जांदी है ना, उहदा कुछ नहीं बनता, क्योंकि सियासतदान जिहड़ा ना इस वेले दी सियासतदान दे दो पॉइंट जिहड़े सामने आ गए ने कि एक तो कावां रौली हो गई है। आपो अपनी गल सारे कही जांदे ने, हुण चैनल्स ते भी इह हाल है कि सारे जदों मतलब एक बीजेपी वाला बैठ गया, एक कांग्रेस वाला बैठ गया, एक अकाली बैठ गया, एक आप वाला बैठ गया, तो उहदे चों गल कदे हो ही नहीं सकदी, क्योंकि सियासत वाले ने तो अपना दिसदा काम वांगू एक निशाना, और तो अगे पिछे हो ही नहीं सकता, तो वह एक दूजे को अपनी अपनी गल सुनाई जाते हैं, तो सारे टाइम जरा वेस्ट हो जाता। ये टाइम जरा वेस्ट है, ये भी सियासतदान के हक जाता है, पर जो जी टाइम की वेस्टेज है ये सियासतदान इन पावर के हक जाता है, पर जरा इन पावर पता ही नहीं लगता, वो सारिया गलों को करी जाता है जिड़िया खिलाफ जाई जाए। हुण तुसीं देखो भी ये जी इस वेले सनेरियो है, इस सनेरियो ने अपना काम कर दिता होया है कि जिहड़ा पंजाब दा पॉलिटिशियन है, सारे तरह के पॉलिटिशियन जिन्नियां पार्टियां ने एक्टिव उन्हां दी किसी की कोई क्रेडिबिलिटी नहीं है। इस वेले हालत यह है कि लोगों की जिहड़ी ओपीनियन है उस ओपीनियन विच कोई धिर भी नहीं खड़ी, तो उहनूं हर धिर दस्सियां दी है, जदों कोई बोलता है तो वह दूजे नूं विखा दिंदा है क्योंकि उत्थे है नहीं, उन्होंने ये नहीं पता लगता भी जे वह है नहीं तो तू ही है नहीं गा, मतलब ये गल देखते नहीं। इस करके ये जो मुद्दा है ना, वो जरा पॉलिटिशियन तो जरा है कोर्ट, ये सारा कुछ जो देश का विधान है वो चक्कर चक्कर व्यू विचों जो मतलब रिजनल गल् ने जिहड़ियां कल्चरल गल्लां ने जिहड़ियां स्पिरिचुअल गल्लां ने जिहड़ियां रिलीजियस गल्लां ने वो नहीं निकल सकदियां। तुसीं ये देखो कि तुसीं देखो, मैं सिख हाँ, असी कोई ओहो जिहे कट्टर सिख तां नहीं, तुम्हें लिबरल सिख हाँ, मैं भी लिबरल सिख हाँ, असी गल सुनदे हाँ, असी तो नाल लैके तुरन वाले जो असी पासे कराउण वाला तो है नहीं। सानू ये पता है भी जदों भी असी कोर्ट च गए हाँ हार के आए हाँ, सिख जदों भी कोर्ट च गया है साडी जुडिशियल कमीशन है, गुरद्वारा जुडिशियल कमीशन, गुरद्वारा जुडिशियल कमीशन का कोई फैसला जो हाई कोर्ट चैलेंज होता है तो वह हार जाते हैं, जो इंप्लाई है उन्होंने मतलब जित जाता है, वह इस करके जित जाते हैं कि जी एथिक्स है, जो धर्म है, जो अध्यात्म है, यदा बहुत कानून ना कोई बहुत तलक नहीं होता, क्योंकि कानून में वायलेट ही नहीं करना होता, धर्म तो कानून वायलेट नहीं करता, पर कानून वरतन वाले लोग जड़े ने कानून सियासतदान की डंगोरी है ना, हो कानून सियासतदान का हथियार हो गया है। हुण तुसीं देखो भी कानून सियासतदान का हथियार इस हद तक हो गया है कि लालू प्रसाद नूं फड़न लगा किन्ने साल लगे, सही गल है, बादल अजे तक नहीं फड़े जा रहे। अमरिंदर सिंह होना ने मैनू यह गल कही कि मैं पहले चार साल वेस्ट कर ले बादलों नूं फड़न च, मैनू कोर्टा ने किसी सिरे लगन नहीं दिता, मैं आ हुण अपना टाइम बिल्कुल वेस्ट नहीं करना, तुरते एलीगेशन है कि वह बादलों नाल रलिया होया। हुण मेरा मतलब यह है कि जिहड़ा साडा इशू है, इशू साडा सी नैतिक कि भाई साडी जिहड़ी है उहदे च जदों उह नैतिकता दे विच सियासत आण वड़ी, सियासत बड़ी आण के डेरा वाला सरसा वाले दे डेरे राही उहनां नूं इह लग्या कि सिख जिहड़े ने अपने आप नूं खुदा समझदे ने, अपने आप नूं साडे गुरु नूं गुरु ही नहीं मनदे, ते असीं इहनां दे गुरु नूं गुरु नहीं मनदे। हुण साडा गुरु ग्रंथ साहिब सी, उहनां दा गुरु सरसे वाला डेरा डेरे दा मालक सीगा संत, मतलब इस करके उन्होंने ये गल की
ਕਿ ਅਸੀਂ ਤੁਹਾਡਾ ਗੁਰੂ ਚੋਰੀ ਕਰ ਰਿਹਾ, ਲੱਭ ਕੇ ਦਿਖਾਓ। ਸਹੀ ਗੱਲ ਹੈ, ਅਸੀਂ ਤੁਹਾਡਾ ਗੁਰੂ ਨੂੰ ਮਤਲਬ ਖਿਲਾਰ ਦਿੱਤਾ ਹੈ, ਲੱਭ ਕੇ ਦਿਖਾਓ। ਹੁਣ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਨਾ, ਇਹ ਸਮੇਂ ਦੀ ਸਰਕਾਰ ਦੀ ਕੋਲੈਬੋਰੇਸ਼ਨ ਨਾਲ ਹੋ ਰਹੀਆਂ ਸਨ। ਪੰਜਾਬ ਵਰਗੀ ਸਟੇਟ ਜਿਹੜੀ ਸਿੱਖ ਸਟੇਟ ਬਣ ਗਈ ਹੋਈ ਹੈ, ਜਿੱਥੇ ਸਿੱਖ ਡੋਮੀਨੇਸ਼ਨ ਹੈ, ਜਿੱਥੇ ਸਿੱਖ ਦੇ ਮਤਲਬ ਖਿਲਾਫ ਸੋਚਿਆ ਤੱਕ ਨਹੀਂ ਜਾ ਸਕਦਾ, ਉੱਥੇ ਇੱਕ ਡੇਰੇ ਵਾਲੇ ਜਿਹੜੇ ਨੇ ਸਰਸੇ ਤੋਂ ਚੱਲ ਕੇ ਆਣ ਕੇ ਪੰਜਾਬ ਵਿੱਚ ਬਠਿੰਡੇ ਵਿੱਚ ਜਿਹੜਾ ਗੜ੍ਹ ਹੈ ਸਿੱਖਾਂ ਦਾ, ਉੱਥੇ ਆਣ ਕੇ ਉਹ ਚੈਲੰਜ ਕਰਦੇ ਨੇ ਵੀ ਤੁਹਾਡੇ ਗੁਰੂ ਨੂੰ ਅਸੀਂ ਚੈਲੰਜ ਕਰਦੇ ਹਾਂ ਉਵੇਂ ਜਿਵੇਂ ਤੁਸੀਂ ਸਾਡੇ ਗੁਰੂ ਨੂੰ ਚੈਲੰਜ ਕਰਦੇ ਹੋ। ਸਰਕਾਰ ਉਹਨਾਂ ਨੂੰ ਫੜਦੀ ਨਹੀਂ, ਗਲੀਆਂ 'ਚ ਖਿਲਦੇ ਹੋਏ ਪੱਤਰੇ ਲੋਕਾਂ ਨੂੰ ਉਤੇਜਿਤ ਕਰਦੇ ਨੇ, ਦੁਨੀਆ ਜਿਹੜੀ ਸੜਕ ਲਾ ਜਾਂਦੇ ਨੇ, ਇੱਥੋਂ ਤੱਕ ਕਿ ਅੱਜ ਤਾਂ ਉਹ ਜਿਹੜੇ ਬੰਦੇ ਮਤਲਬ ਬੜੇ ਦੁਹਾਈ ਦੇ ਰਹੇ ਨੇ ਨਾ, ਉਹਨਾਂ ਵਿੱਚੋਂ ਕੋਈ ਸ਼ਰਾਬ ਪੀ ਕੇ ਬੈਠੇ ਹੋਏ ਸਟੇਜ 'ਤੇ, ਇੰਨੀ ਜ਼ਿਆਦਾ ਉਹ ਰੋਡ ਬਣ ਗਿਆ ਸੀ, ਸਾਰਾ ਪੰਜਾਬ ਹੀ ਸੜਕ 'ਤੇ ਆ ਗਿਆ ਸੀ। ਪਰ ਸਰਕਾਰ ਜਿਹੜੀ ਹੈ ਉਹ ਉਹਨੂੰ ਸੜਕਾਂ ਤੋਂ ਉਵੇਂ ਹੀ ਰੋਕਿਆ ਹੋਇਆ ਸੀ ਜਿਵੇਂ ਅੱਜ ਕੱਲ੍ਹ ਬੀਜੇਪੀ ਦਾ ਹਾਲ ਹੈ, ਉਹ ਆ ਨਹੀਂ ਸਕਦੇ ਸੀ, ਪਰ ਸਰਕਾਰ ਟਸ ਤੋਂ ਮਸ ਨਹੀਂ ਹੋਈ। ਸੜਕਾਂ ਤੇ ਆਏ ਪਰ ਅੱਜ ਵੀ ਇੰਨਾ ਲੰਮਾ ਸਮਾਂ ਜਾਂਚ ਨੂੰ ਲਟਕਾ ਦਿੱਤਾ ਗਿਆ, ਉਸ ਦਾ ਕੋਈ ਹਿਸਾਬ ਕਿਤਾਬ ਕੋਈ ਇਹ ਨੀ ਦੱਸਿਆ ਜਾ ਰਿਹਾ ਕਿ ਆਖਿਰਕਾਰ ਹੋਇਆ ਕੀ 4-4.5 ਸਾਲਾਂ ਅੰਦਰ। ਤੁਸੀਂ ਨੌਜਵਾਨ ਹੋ, ਤੁਹਾਨੂੰ ਗੱਲ ਜਿਹੜੀ ਹੈ ਉਹ ਲਾਉਂਦੀ ਹੈ ਧੁੱਤ ਵਾਂਗੂ ਸਮਝ। ਕੱਲ ਜੇ ਅਸੀਂ ਗੱਲ ਨੂੰ ਕਿਸੇ ਪਰਸਪੈਕਟਿਵ ਵਿੱਚ ਨਹੀਂ ਸਮਝਾਂਗੇ, ਕਿਸੇ ਪ੍ਰਸੰਗ ਵਿੱਚ ਨਹੀਂ ਸਮਝਾਂਗੇ, ਕਿਸੇ ਹਵਾਲੇ ਨਾਲ ਨਹੀਂ ਸਮਝਾਂਗੇ, ਤੇ ਗੱਲ ਜਿਹੜੀ ਹੈ ਸਿਆਸਤ 'ਚ ਨਿਬੜ ਜਾਏਗੀ। ਬਿਲਕੁਲ ਸਹੀ। ਹੁਣ ਇਹ ਜਿਹੜੀ ਟੋਟਲ ਸਿਨੇਰੀਓ ਸੀ ਇਹਦੇ ਵਿੱਚ ਬੇਟਾ, ਉਹ ਸਿਨੇਰੀਓ ਇਹ ਸੀ ਕਿ ਲੋਕਾਂ ਦਾ ਵਿਸ਼ਵਾਸ ਜਿਹੜਾ ਵਲੂੰਦਰਿਆ ਗਿਆ, ਉਸ ਵਲੂੰਦਰੇ ਹੋਏ ਵਿਸ਼ਵਾਸ ਨੂੰ ਉਹਨਾਂ ਨੇ ਮਤਲਬ ਇਹ ਟਿਕਾਉਣ ਦੀ ਥਾਂ 'ਤੇ ਉਹਨਾਂ ਨੂੰ ਦੋ ਬੰਦਿਆਂ ਜਿਹੜੇ ਮਤਲਬ ਉਸ ਵੇਲੇ ਤੇ ਮੈਨੂੰ ਪਤਾ ਵੀ ਸਰਕਾਰ ਦੇ ਵਿੱਚ ਤੇ ਪੁਲਿਸ ਵਾਲੇ ਜਿਹੜੇ ਨੇ ਉਹ ਇਸ ਗੱਲ ਤੇ ਸਹਿਮਤ ਹੋ ਗਏ ਕਿ ਇਹਨਾਂ ਨੂੰ ਦੋ ਮਤਲਬ ਡੰਡੇ ਮਾਰੋ ਭਜਾ ਦਿਓ, ਆਪੇ ਹਟ ਜਾਣਗੇ, ਇਹ ਤਾਂ ਦੋ ਹੀ ਬੰਦੇ ਮਰੇ ਨੇ, ਇੱਥੇ ਤਾਂ ਸੈਂਕੜੇ ਬੰਦੇ ਮਤਲਬ ਇਹ ਉਹਨਾਂ ਨੂੰ ਧਿਆਨ 'ਚ ਹੈ ਕਿ ਸਰਕਾਰਾਂ ਜਲਿਆਂ ਵਾਲਾ ਬਾਗ ਕਰ ਰਹੀਆਂ ਤਾਂ ਵੀ ਬੱਚੀਆਂ ਰਹਿੰਦੀਆਂ ਨੇ। ਬਿਲਕੁਲ ਸਹੀ ਗੱਲ। ਉਹਨਾਂ ਨੂੰ ਇਹ ਨਹੀਂ ਪਤਾ ਕਿ ਉਹ ਸਰਕਾਰਾਂ ਵਿਦੇਸ਼ੀ ਸਨ, ਤੁਸੀਂ ਸਾਡੇ ਵਿੱਚੋਂ ਆ ਤੇ ਸਾਡੇ ਵਿੱਚ ਰਹਿਣਾ ਹੈ। ਅੰਗਰੇਜ਼ਾਂ ਦਾ ਅਫਸਰ ਤਾਂ ਰਿਟਾਇਰ ਹੋ ਕੇ ਇੰਗਲੈਂਡ ਚਲਾ ਜਾਂਦਾ ਸੀ, ਵੀ ਤੁਸੀਂ ਤਾਂ ਕਿਤੇ ਜਾ ਨਹੀਂ ਸਕਦੇ। ਹੁਣ ਹੋਇਆ ਕੀ ਹੈ, ਤੁਸੀਂ ਇਹ ਦੇਖੋ ਵੀ ਕੰਨ 'ਤੇ ਕਿਵੇਂ ਲਿਖਿਆ ਜਾਂਦਾ ਹੈ, ਸਰਕਾਰ ਅਕਾਲੀਆਂ ਦੀ ਨਹੀਂ ਹੈ, ਜਿਹੜੀ ਸਾਰੀ ਹੈ ਉਹ ਕਾਂਗਰਸ ਦੀ ਸਰਕਾਰ ਹੈ, ਅਮਰਿੰਦਰ ਸਿੰਘ ਦੀ ਸਰਕਾਰ ਹੈ, ਉਹਨੇ ਆਪਣਾ ਢੰਗ ਨਾਲ ਕਰ ਰਿਹਾ, ਉਹ ਅਲੱਗ ਕੁਐਸਚਨ ਹੈ। ਪਰ ਪਹਿਲੀ ਵਾਰ ਮਤਲਬ ਸਿੱਖੀ ਦੇ ਇਤਿਹਾਸ ਵਿੱਚ ਗੁਰਦੁਆਰੇ 'ਚ ਗਏ ਹੋਏ ਅਕਾਲੀ ਦਲ ਦੇ ਪ੍ਰਧਾਨ ਦੀ ਨਾਅਰੇ ਮਾਰੇ ਗਏ ਉਹਦੇ ਖਿਲਾਫ, ਪਹਿਲੀ ਵਾਰ ਗੁਰਦੁਆਰੇ ਦੇ ਵਿੱਚ ਅਕਾਲੀ ਦਲ ਦੇ ਪ੍ਰਧਾਨ ਨੂੰ ਇੱਕ VIP ਗੇਟ ਰਾਹੀਂ ਜਾਣਾ ਪੈ ਗਿਆ। ਪਹਿਲੀ ਵਾਰ ਜ਼ੈਡ ਸਿਕਿਉਰਿਟੀ ਜਿਹੜੀ ਹੈ ਉਹਦੀ ਨਹੀਂ ਚੱਲੀ। ਇਹ ਜਿਹੜੀਆਂ ਗੱਲਾਂ ਨੇ, ਇਹ ਗੱਲਾਂ ਜਿਹੜੀਆਂ ਨੇ, ਇਹ ਹੈ ਇਨਸਾਫ਼। ਇਨਸਾਫ਼ ਤਾਂ ਹੋ ਗਿਆ, ਇਨਸਾਫ਼ ਹੋ ਗਿਆ ਕਿ ਲੋਕਾਂ ਨੇ ਜਿਹੜੀ ਗੱਲ ਨਹੀਂ ਮੰਨੀ, ਲੋਕਾਂ ਨੇ ਅਕਾਲੀ ਦਲ ਨੂੰ ਤੀਜੇ ਨੰਬਰ 'ਤੇ ਤੱਕਤਾ। ਬਿਲਕੁਲ, ਉਹਨਾਂ ਨੇ ਮਤਲਬ ਆਪਣਾ ਗੁੱਸਾ ਕੱਢ ਲਿਆ, ਦੱਸਤਾ। ਹੁਣ ਸਵਾਲ ਇਹ ਹੈ ਕਿ ਉਹਦੇ ਵਿੱਚ ਅਜੇ ਵੀ ਮੈਨੂੰ ਇੱਕ ਗੱਲ ਦੀ ਹੈਰਾਨਗੀ ਆਉਂਦੀ ਹੈ ਕਿ ਕਿਸ ਕਿਸਮ ਦੇ ਪੋਲੀਟੀਸ਼ੀਅਨ ਨੇ ਪ੍ਰੈਜ਼ੈਂਟ ਅਕਾਲੀ ਲੀਡਰਸ਼ਿਪ, ਉਹ ਮਤਲਬ ਗਲਤ ਕਰ ਦਿੱਤੀ ਹੈ, ਸਾਡੇ ਹੱਕ 'ਚ ਕਰ ਦਿੱਤੀ ਹੈ। ਉਹ ਕਹੋ ਭਾਈ ਜਿਹੜੇ ਕੋਰਟਾਂ ਦੇ ਮੁਕੱਦਮੇ ਨੇ ਇਹਦੇ 'ਚ ਪ੍ਰੈਜੈਂਟੇਸ਼ਨ ਵਿੱਚ ਤੁਸੀਂ ਮਤਲਬ ਮੈਨੂੰ ਇਹ ਪਤਾ ਹੈ ਕਿ ਮੈਨੂੰ ਪਰਸਨਲ ਵੀ ਪਤਾ ਹੈ ਕਿ ਜੇ ਤੁਹਾਡਾ ਜਿਹੜਾ ਵਕੀਲ ਹੈ ਉਹ ਅਪੋਜੀਸ਼ਨ ਵਾਲੇ ਗੰਢ ਲੈਣ ਜੇ ਆਪੇ ਮਾਰੇ ਜਾਂਦੇ ਹੋ ਤੁਸੀਂ, ਇਹ ਪੋਸੀਬਿਲਿਟੀ ਤੇ ਰੂਲ ਆਊਟ ਨਹੀਂ ਕੀਤੀ ਜਾ ਸਕਦੀ। ਜਿਹੜਾ ਮਤਲਬ ਬੰਦੇ ਅਮੀਰ ਆਦਮੀ ਨੇ ਜਿਹੜੇ ਬੰਦੇ ਡਾਕ 'ਚ ਆਉਂਦੇ ਨੇ ਉਹਨਾਂ ਨੂੰ ਵੱਡੇ ਵਕੀਲ ਜਿਹੜੇ ਨੇ ਨਹੀਂ ਹਾਰਨ ਦਿੰਦੇ। ਬਿਲਕੁਲ ਸਹੀ ਗੱਲ ਹੈ। ਐਡੀ ਵੱਡੀ ਗੱਲ ਹੈ ਕਿ ਸੁਪਰੀਮ ਕੋਰਟ ਤੱਕ ਲੋਕ ਜਿਹੜੇ ਨੇ ਉਹ ਮੁਕੱਦਮਿਆਂ ਨੂੰ ਇਉਂ ਲਗਾਈ ਜਾਂਦੇ ਨੇ ਕਿ ਲੋਕ ਭੁੱਲ ਹੀ ਜਾਣ। ਜਿਹੜਾ ਪਾਤਰ ਕਹਿੰਦੇ ਨਾ ਵੀ ਮਤਲਬ ਲੋਕ ਜਿਹੜੇ ਨੇ ਬਿਰਖ ਹੋ ਗਏ ਨੇ, ਉਹ ਬਿਰਖ ਤੇ ਭਾਈ ਹੋਣਾ ਹੀ ਹੈ। ਜਦੋਂ ਤੁਸੀਂ ਭੱਜ ਵੀ ਨਹੀਂ ਸਕਦੇ ਤੇ ਰਹਿ ਵੀ ਨਹੀਂ ਸਕਦੇ। ਹੁਣ ਤੁਸੀਂ ਦੇਖੋ ਵੀ ਜੇ ਮਤਲਬ ਉਲਟਾ ਨਿਆਂ ਦੇ ਸਕਦੀਆਂ ਹੁੰਦੀਆਂ ਤੇ ਕਿਸਾਨ ਅੰਦੋਲਨ ਕਿਉਂ ਨਾ ਮੰਨ ਲੈਂਦਾ ਸੁਪਰੀਮ ਕੋਰਟ ਦੀ ਗੱਲ। ਬਿਲਕੁਲ, ਸਵਾਲ ਇਹ ਹੈ ਕਿ ਕੋਰਟਾਂ ਨੇ ਮਤਲਬ ਗੱਲ ਨੂੰ ਐਂਟਰਟੇਨ ਕਰਨਾ ਹੁੰਦਾ, ਉਹਨਾਂ ਦੀ ਨੌਕਰੀ ਹੈ, ਉਹ ਆਪਣੀ ਨੌਕਰੀ ਕਰਦੇ ਨੇ। ਦੇਖੋ ਹਾਲਤ ਇਹ ਹੋਈ ਵੀ ਹੈ ਕਿ ਤੁਸੀਂ ਕੋਰਟ ਦੇ ਡਿਸੀਜਨ ਦੇ ਖਿਲਾਫ ਨਹੀਂ ਬੋਲ ਸਕਦੇ। ਹੁਣ ਇਹ ਡਿਵਾਈਨ ਰਾਈਟ ਆਫ ਕਿੰਗ ਦੀ ਥਿਊਰੀ ਕਿਵੇਂ ਹੋ ਗਈ ਭਾਈ? ਬਿਲਕੁਲ,
ਜਦੋਂ ਮਤਲਬ ਜਿਹੜੀ ਹੈ ਤੁਸੀਂ ਕੋਰਟ ਜੇ ਸਿਆਸਤ ਦੇ ਨਾਲ ਖੜੀ ਹੋ ਜਾਏਗੀ ਤੇ ਆਮ ਬੰਦਾ ਜਿਹੜਾ ਕੋਰਟ ਦੇ ਨਾਲ ਨਹੀਂ ਹੋਏਗਾ। ਬਿਲਕੁਲ ਜੀ, ਹਾਲਾਂਕਿ ਅਸੀਂ ਸਾਡੇ ਕੋਲ ਜੁਡੀਸ਼ਰੀ ਜਿਹੜੀ ਹੈ ਨਾ ਉਹ ਦਾ ਓਨਲੀ ਵੇ ਆਊਟ ਹੈ। ਜੁਡੀਸ਼ਰੀ ਜੇ ਸਾਡਾ ਓਨਲੀ ਵੇ ਆਊਟ ਬੰਦ ਹੋ ਜਾਏ ਤੇ ਫਿਰ ਨੈਚੁਰਲ ਵੇ ਆਊਟ ਜਿਹੜੇ ਨੇ ਲੱਭਣੇ ਆਪਣੇ ਆਪ ਸਾਹਮਣੇ ਆਉਣੇ ਸ਼ੁਰੂ ਹੋ ਜਾਣਗੇ। ਤੇ ਹੁਣ ਬਿਲਕੁਲ ਸੁਖਵਿੰਦਰ ਇਹ ਨੈਚੁਰਲ ਆਊਟਕਮ ਸਾਹਮਣੇ ਆ ਰਹੇ ਨੇ ਕਿ ਭਾਈ ਪੰਜਾਬ ਵਿੱਚ ਕਿਸੇ ਪੋਲੀਟੀਸ਼ੀਅਨ ਦੀ ਇੱਕ ਟਕੇ ਦੀ ਇੱਜ਼ਤ ਨਹੀਂ ਹੈ। ਬਿਲਕੁਲ ਪੋਲੀਟੀਸ਼ੀਅਨ ਪੁਲਿਸ ਦੇ ਆਸਰੇ ਤੁਰੇ ਫਿਰਦੇ ਨੇ, ਪੋਲੀਟੀਸ਼ੀਅਨ ਆਮ ਬੰਦੇ ਦੇ ਲੀਡਰ ਨਹੀਂ ਰਹੇ। ਪਰ ਬਿਲਕੁਲ ਆਮ ਬੰਦੇ ਨੇ ਜਦੋਂ ਮਤਲਬ ਡੈਮੋਕ੍ਰੈਟਿਕ ਸਪਿਰਿਟ ਵਿੱਚ ਇਲੈਕਸ਼ਨ ਤੋਂ ਫੇਸ ਕਰਨੀ ਹੈ, ਕੱਲ੍ਹ ਅਸੀਂ ਪੰਚਾਇਤ ਵਾਲੀ ਕਰਕੇ ਹਟੇ ਹਾਂ, ਫਿਰ ਅਸੀਂ ਮਤਲਬ ਮਿਊਨਿਸਪੈਲਿਟੀਆਂ ਦੀ ਕਰਕੇ ਹਟੇ ਹਾਂ, ਅਸੀਂ ਕੱਲ੍ਹ ਨੂੰ MLA ਦੀ ਵੀ ਕਰਨੀ ਹੈ। ਪਰ ਬਿਲਕੁਲ ਅਸਲ ਵਿੱਚ ਮੇਰਾ ਕਹਿਣ ਦਾ ਭਾਵ ਇਹ ਹੈ ਕਿ ਸਿਆਸਤਦਾਨ ਦੇ ਰਾਹੀਂ ਦੁਨੇ ਗੱਲਾਂ ਸਿੱਖਾਂ ਨੂੰ ਨਾ ਸਿਆਸਤ ਰਾਹੀਂ ਨਿਆਂ ਮਿਲਿਆ ਤੇ ਨਾ ਕੋਰਟ ਰਾਹੀਂ ਨਿਆਂ ਮਿਲਿਆ। ਹੁਣ ਇਹ ਜਦੋਂ ਨਿਆਂ ਨਹੀਂ ਮਿਲਿਆ ਇਹਨੂੰ ਅੱਗੋਂ ਸਿਆਸਤ ਜਿਹੜੀ ਹੈ ਖਾਲਿਸਤਾਨੀ ਸਿਆਸਤ 'ਚ ਪਾ ਦਿਓ, ਜਿਹੜੇ ਮਤਲਬ ਪ੍ਰਦੇਸ਼ ਵਿੱਚ ਕਹਿ ਰਹੇ ਨੇ ਕਿ ਤੁਸੀਂ ਗੁਲਾਮੀ 'ਚ ਰਹਿ ਰਹੇ ਹੋ। ਮੈਂ ਨਹੀਂ ਕਹਿੰਦਾ, ਮੈਂ ਕੱਲ੍ਹ ਕੰਟੈਸਟ ਆ ਰਿਹਾ ਵੀ ਹਿੰਦੁਸਤਾਨ ਮੇਰਾ ਦੇਸ਼ ਹੈ, ਮੈਂ ਇਹਦਾ ਆਜ਼ਾਦ ਸ਼ਹਿਰੀ ਹਾਂ, ਮੈਂ ਬਿਲਕੁਲ ਇਹਦੀਆਂ ਚੰਗੀਆਂ ਮਾੜੀਆਂ ਦਾ ਆਪ ਜ਼ਿੰਮੇਵਾਰ ਹਾਂ ਇਹਦੇ ਵਿੱਚ, ਮੈਨੂੰ ਉਹਦੇ 'ਚ ਕੋਈ ਇਤਰਾਜ਼ ਨਹੀਂ ਹੈ। ਮੈਂ ਉਸ ਤਰ੍ਹਾਂ ਨਹੀਂ ਕਹਿੰਦਾ, ਮੈਂ ਗੁਲਾਮੀ ਵਾਲੀ ਗੱਲ ਨਹੀਂ ਕਰਦਾ, ਮੈਂ ਕਹਿੰਦਾ ਪਰ ਸਿਸਟਮ ਜਿਹੜਾ ਹੈ ਉਹ ਇੰਨਾ ਕਦੇ ਨਹੀਂ ਸੀ ਵਿਗੜਿਆ ਬਿਲਕੁਲ ਜਿਸ ਸਹੀ, ਤਰ੍ਹਾਂ ਮੋਦੀ ਦੀ ਅਗਵਾਈ ਵਿੱਚ ਵਿਗੜਿਆ, ਇਵੇਂ ਮਨਮੋਹਨ ਸਿੰਘ ਦੀ ਅਗਵਾਈ ਵਿੱਚ ਨਹੀਂ ਵਿਗੜਿਆ ਸੀ, ਬਿਲਕੁਲ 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 ਜਿਵੇਂ ਬਾਦਲ ਦੀ ਅਗਵਾਈ ਵਿੱਚ ਵਿਗੜਿਆ ਹੋਇਆ ਸੀ ਉਵੇਂ ਅਮਰਿੰਦਰ ਦੀ ਅਗਵਾਈ ਵਿੱਚ ਨਹੀਂ ਵਿਗੜਿਆ। ਇਹ ਜਿਹੜੀ ਗੱਲਾਂ ਨੇ ਇਹਦੇ 'ਚ ਮਾਈਨਰ ਨਿੱਕੀਆਂ ਨਿੱਕੀਆਂ ਹੋਪਸ ਜਿਹੜੀਆਂ ਨੇ ਉਹ ਬੰਦੇ ਨੂੰ ਸਸਟੇਨ ਕਰਦੀਆਂ ਨੇ। ਇਸ ਵੇਲੇ ਜਿਹੜਾ ਮਾਮਲਾ ਉਹ ਲੋਕਾਂ ਦੀ ਕਚਹਿਰੀ ਵਿੱਚ ਹੈ, ਬਿਲਕੁਲ ਜਿਹੜਾ ਨਿਆਂ ਮਿਲਣਾ ਲੋਕਾਂ ਦੀ ਕਚਹਿਰੀ ਵਿੱਚੋਂ ਮਿਲਣਾ ਹੈ। ਕਚਹਿਰੀ ਚ ਰੱਖਦੇ ਆ, ਹੁਣ ਰੱਬ ਹੀ ਇਨਸਾਫ ਕਰੇਗਾ। ਪਰ ਪ੍ਰੋਫੈਸਰ ਸਾਹਿਬ ਇੱਕ ਬੜੀ ਰੱਬ ਦੇਖੋ ਇਹ ਤਾਂ ਪੁੱਛੀ ਗੱਲ, ਇਹ ਹੁਣ ਤੱਕ ਲੋਕ ਮਿਨਿਸਟਰ ਲੋਕ ਕਾਰਡ ਰਾਏ ਜਿਹੜੀ ਹੈ ਉਹ ਪਰਮਾਤਮਾ ਦੀ ਰਾਏ ਹੁੰਦੀ ਹੈ, ਲੋਕ ਰਾਏ ਪਰਮਾਤਮਾ ਦੀ ਰਾਏ ਹੁੰਦੀ ਹੈ ਕਿਉਂਕਿ ਉਹ ਨੈਚੁਰਲੀ ਮਤਲਬ ਕਾਮਨ ਰਾਏ ਹੁੰਦੀ ਹੈ, ਇੱਕ ਇਹਦੇ ਉਹ ਬਣ ਚੁੱਕੀ ਹੋਈ ਹੈ ਰਾਏ, ਰਾਏ ਬਣ ਚੁੱਕੀ ਹੋਈ ਹੈ। ਜਦੋਂ ਸੁਖਬੀਰ ਦੇ ਖਿਲਾਫ ਨਾਅਰੇ ਵੱਜਦੇ ਨੇ ਤੇ ਉਹ ਰਾਏ ਹੀ ਐਕਸਪ੍ਰੈਸ ਹੋ ਰਹੀ ਹੈ। ਜਦੋਂ ਮਤਲਬ ਜਿਹੜਾ ਕਿਸਾਨ ਅੰਦੋਲਨ ਹੈ ਉਹ ਉੱਚੀ ਸੁਰ ਵਿੱਚ ਚੀਕ ਮਾਰ ਕੇ ਕਹਿੰਦਾ ਕਿ ਪੋਲੀਟੀਸ਼ੀਅਨ ਵੀ ਸਾਡੇ ਕੋਲ ਨਾ ਆਉਣ। ਦੇਖੋ ਇੱਕ ਬੰਦਾ ਅੰਦੋਲਨ ਕਰ ਰਿਹਾ ਹੈ, ਉਹਨੂੰ ਹਰ ਬੰਦੇ ਦੀ ਲੋੜ ਹੈ, ਪਰ ਉਹ ਇਹ ਦੁਹਾਈ ਦੇ ਕੇ ਕਹਿ ਰਹੇ ਨੇ ਸਾਡੇ ਕੋਲ ਪੋਲੀਟੀਸ਼ੀਅਨ ਨਾ ਆਉਣ। ਪੋਲੀਟੀਸ਼ੀਅਨ ਨੂੰ ਨਹੀਂ ਪਤਾ ਲੱਗਦਾ ਕੰਧ 'ਤੇ ਕੀ ਲਿਖਿਆ। ਬਿਲਕੁਲ ਹੁਣ ਇਹ ਗੱਲਾਂ ਜਿਹੜੀਆਂ ਨੇ ਇਹਨੂੰ ਧਿਆਨ 'ਚ ਰੱਖ ਕੇ ਜਿਹੜਾ ਤੁਹਾਡੇ ਜਿਹੜੇ ਹੈਗੇ ਨੇ ਆਡੀਅੰਸ ਹੈ, ਜਿਹੜੇ ਤੁਹਾਡੇ ਲਿਸਨਰ ਨੇ, ਜਿਹੜੇ ਤੁਹਾਡੇ ਨਾਲ ਸੁਣਦੇ ਨੇ ਤੁਹਾਨੂੰ, ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਨਿਆਂ ਓਨਾ ਹੀ ਮਿਲਦਾ ਹੈ ਜਿੰਨਾ ਤੁਸੀਂ ਡਿਜ਼ਰਵ ਕਰਦੇ ਹੋ, ਤੇ ਡਿਜ਼ਰਵਿੰਗ ਜਿਹੜੀ ਆ ਇਹਦਾ ਪਬਲਿਕ 'ਚ ਪਤਾ ਲੱਗਦਾ, ਇਹਦਾ ਇੰਡੀਵਿਜੁਅਲ 'ਚ ਨਹੀਂ ਪਤਾ ਲੱਗਦਾ। ਇੱਕ ਲੀਡਰ ਦੇ ਮਗਰ ਲੱਗ ਕੇ ਤੁਸੀਂ ਨਾਅਰੇ ਮਾਰਨੇ ਸ਼ੁਰੂ ਕਰਤੇ, ਜਾਂ ਮਤਲਬ ਜਥੇਦਾਰੀਆਂ ਜਿਹੜੀਆਂ ਨੇ ਕੁਝ ਜਥੇਬੰਦੀਆਂ ਇਕੱਠੀਆਂ ਹੋ ਕੇ ਮਤਲਬ ਆਪਣਾ ਧਰਨਾ ਲਾ ਦੇਣ, ਉਹ ਡੈਮੋਕ੍ਰੈਟਿਕ ਸਿਸਟਮ ਹੈਗਾ, ਲਾਈ ਜਾਓ, ਉਹ ਸਿਆਸਤ ਦਾ ਹਿੱਸਾ ਹੈ। ਸਾਨੂੰ ਸਾਡੇ ਵਿਸ਼ਵਾਸ ਨੇ ਤਾਰਿਆ, ਸਾਡਾ ਗੁਰੂ ਸਾਡੇ ਅੰਗ ਸੰਗ ਰਿਹਾ ਹੈ, ਅੱਜ ਵੀ ਹੈ। ਕਿਸੇ ਵੇਲੇ ਉਹ ਦੇਹੀ ਫਾਰਮ ਵਿੱਚ ਵੀ ਸੀ, ਵੀ 1700 ਤੋਂ ਬਾਅਦ ਗੁਰੂ ਗ੍ਰੰਥ ਸਾਹਿਬ ਦੀ ਰੋਸ ਵਿੱਚ ਹੈ। ਸਾਡਾ ਜਾਗਰ ਜੋਤ ਦਾਰਾ ਜ਼ਹੂਰ ਜਿਹੜਾ ਹੈ ਜਿਹਨੂੰ ਅਸੀਂ ਮੰਨ ਕੇ ਅਰਦਾਸ ਕਰ ਰਹੇ ਹਾਂ, ਉਹ ਸਾਡਾ ਗੁਰੂ ਹੈ, ਉਹੀ ਸਾਨੂੰ ਪ੍ਰੋਟੈਕਟ ਕਰ ਰਿਹਾ ਹੈ। ਉਹਦੀ ਪ੍ਰੋਟੈਕਸ਼ਨ ਜਿਹੜੀ ਹੈ ਉਸ ਪ੍ਰੋਟੈਕਸ਼ਨ ਨੂੰ ਇੱਕ ਧਿਰ ਨੇ, ਇੱਕ ਸੰਤ ਦੇ ਫਾਲੋਅਰਸ ਨੇ ਵੰਗਾਰਿਆ, ਤੇ ਉਹ ਸਿਆਸਤਦਾਨ ਆਪਣੇ ਆਪਣੀ ਵੋਟ ਬੈਂਕ ਦੇ ਲਾਲਚ ਵਿੱਚ ਉਹਨਾਂ ਦੇ ਨਾਲ ਖੜੇ ਹੋ ਗਏ, ਤੇ ਨਾਲ ਖੜੇ ਹੋ ਗਏ ਤੇ ਉਹ ਕਰਦੇ। ਹੁਣ ਮੈਂ ਇਹ ਗੱਲ ਵਾਰ ਵਾਰ ਕਹਿੰਦਾ ਆ ਰਿਹਾ ਕਿ ਜੋ ਲੋਕ ਮਾਨਸਿਕਤਾ ਵਿੱਚ ਪਬਲਿਕ ਮਾਇੰਡ ਵਿੱਚ ਜਿਵੇਂ ਕਾਂਗਰਸ ਡਾਕ ਵਿੱਚ ਸੀ 84 ਨੂੰ ਲੈ ਕੇ, ਇਵੇਂ ਹੀ ਪਬਲਿਕ ਮਾਇੰਡ ਵਿੱਚ ਮਤਲਬ ਅਕਾਲੀ ਦਲ ਜਿਹੜਾ ਹੈ ਬਾਦਲ, ਅਕਾਲੀ ਦਲ ਬਾਦਲ ਡਾਕ ਵਿੱਚ ਹੈ ਇਹ ਬਰਗਾੜੀ ਨੂੰ ਲੈ ਕੇ, ਨਾ ਉਹ ਮਿਟ ਸਕਦਾ ਨਾ ਇਹ ਮਿਟ ਸਕਦਾ। ਹੁਣ ਇਹ ਸਵਾਲ ਇਹ ਹੈ ਕਿ ਇਹਦੇ ਵਿੱਚ ਨਿਪਟਣਾ ਕਿਵੇਂ ਹੈ। ਹੁਣ ਮਤਲਬ ਰਵਿੰਦਰ ਦੇ ਕਹਿ ਸਕਦਾ ਵੀ ਭਾਈ 84 ਵਿੱਚ ਮੈਂ ਵੀ ਤੁਹਾਡੇ ਨਾਲ ਸੀ, ਮੈਂ ਤੇ ਆਪ ਰਿਜ਼ਾਈਨ ਕੀਤਾ ਸੀ, ਮੈਂ ਤੇ ਮਤਲਬ ਆਪਣੇ ਰਿਸ਼ਤੇ ਨਾਤੇ ਸਾਰੇ ਛੱਡ ਕੇ ਗੁਰੂ ਨਾਲ ਆ ਗਿਆ ਸੀ। ਉਹ ਅਮਰਿੰਦਰ ਇਹ ਕਹਿ ਸਕਦਾ ਹੈ ਕਿ ਮੈਂ ਤੇ ਅੱਜ ਐਗਰੀਕਲਚਰ ਮਿਨਿਸਟਰ ਸੀ, ਜਦੋਂ ਦਰਬਾਰ ਸਾਹਿਬ ਤੇ ਮੈਨੂੰ ਲੱਗਿਆ ਵੀ ਇੰਟਰਫੀਅਰ ਹੋ ਰਹੀ ਹੈ ਬਰਨਾਲੇ ਦੀ ਅਗਵਾਈ ਵਿੱਚ, ਮੈਂ ਉਹ ਵੀ ਛੱਡ ਦਿੱਤੀ ਸੀ। ਹੁਣ ਉਹਦੀ ਜਿਹੜੀ ਗੱਲ ਹੈ ਇਹੋ ਜਿਹੀ ਗੱਲ ਬਾਦਲ ਪਰਿਵਾਰ ਨਹੀਂ ਕਹਿ ਸਕਦਾ। ਹੁਣ ਜਦੋਂ ਬਾਦਲ ਪਰਿਵਾਰ ਨਹੀਂ ਕਹਿ ਸਕਦਾ ਤੇ ਉਹ ਡਾਕ 'ਚ ਹੈ, ਬਾਦਲ ਸਾਹਿਬ ਆਪਣੀ ਜਿਹੜੀ ਕਿਰਤ ਕਮਾਈ ਹੈ ਉਹਨਾਂ ਦੀ ਉਹਨੂੰ ਆਪਣੀ ਅੱਖੀਂ ਉਹਨਾਂ ਦੇ ਨਤੀਜੇ ਦੇਖ ਰਹੇ ਨੇ, ਉਹ ਹੁਣ ਅੱਖੀਂ ਨਤੀਜੇ ਦੇਖ ਰਹੇ ਨੇ। ਉਹਦੇ ਵਿੱਚ ਜਦੋਂ ਜਿਹੜੀਆਂ ਸਟੇਟਮੈਂਟ ਆ ਰਹੀਆਂ ਨੇ ਸਾਹਮਣੇ,
ਉਹਨਾਂ ਦਾ ਤੁਹਾਨੂੰ ਲੱਗਦਾ ਵੀ ਬੰਦੇ ਜਿਹੜੇ ਨੇ ਉਹ ਕਿਵੇਂ ਵਿਸ਼ਫੁਲ ਥਿੰਕਿੰਗ ਵਿੱਚ ਰਹੇ ਨੇ। ਹਾਲਾਂਕਿ ਹੁਣ ਇਹਦੇ ਵਿੱਚ ਮੈਂ ਜਿਹੜੀ ਗੱਲ ਕੱਢਣਾ ਚਾਹੁੰਦਾ, ਜਿਹੜੀ ਤੁਹਾਡੇ ਰਾਹੀਂ ਮੈਂ ਕਨਵੇ ਕਰਨਾ ਚਾਹੁੰਦਾ, ਉਹ ਹੈ ਕਿ ਇਸ ਵੇਲੇ ਸਿਚੁਏਸ਼ਨ ਇਹ ਹੈ ਕਿ ਅਕਾਲੀ ਦਲ ਸਿੱਖਾਂ ਦੀ ਪਾਰਟੀ ਹੈ। ਅਕਾਲੀ ਦਲ ਨੂੰ ਕੁਝ ਨਹੀਂ ਹੋਇਆ ਹੋਇਆ, ਪਰ ਅਕਾਲੀ ਦਲ ਦਾ ਜਿਹੜੀ ਲੀਡਰਸ਼ਿਪ, ਬਾਦਲਾਂ ਦੀ ਲੀਡਰਸ਼ਿਪ ਜਿਹੜੀ ਹੈ ਉਹ ਕੰਪਲੀਟਲੀ ਅਰੋਡ ਹੋ ਗਈ ਹੈ। ਉਹਦੇ ਨਾਲ ਉਹਦਾ ਕਾਡਰ ਜੇ ਖੜਾ ਹੈ ਤੇ ਉਹਨਾਂ ਦੀ ਮਜਬੂਰੀ ਹੈ। ਕਿਉਂਕਿ ਇੱਕ ਗੱਲ ਜਿਹੜੀ ਹੈ ਉਹ ਇਹ ਯਾਦ ਰੱਖਣੀ ਚਾਹੀਦੀ ਹੈ ਕਿ ਅਕਾਲੀ ਦਲ ਦਾ ਕਾਡਰ ਜਿਹੜਾ ਕਿਸੇ ਪਾਰਟੀ 'ਚ ਨਹੀਂ ਜਾ ਸਕਦਾ, ਕਿਉਂਕਿ ਉਹ ਗੁਰੂ ਦੇ ਭੈ ਵਿੱਚ ਚੱਲਣ ਵਾਲਾ ਹੈ, ਉਹ ਅੰਮ੍ਰਿਤਧਾਰੀ ਹੈ, ਉਹ ਮਤਲਬ ਸਾਬਤ ਸਬੂਤ ਹੈ, ਉਹ ਮਤਲਬ ਉਹ ਸਾਰੀਆਂ ਗੱਲਾਂ ਕਰ। ਇਹ ਜਿਹੜੀਆਂ ਅਕੋਮੋਡੇਸ਼ਨ ਹੈ ਇਹ ਨਾ ਆਪ 'ਚ ਮਿਲੇ, ਨਾ ਕਾਂਗਰਸ 'ਚ ਮਿਲੇ, ਨਾ ਕਿਸੇ ਹੋਰ ਪਾਰਟੀ 'ਚ ਮਿਲੇ। ਇਸ ਕਰਕੇ ਉਹ ਤੇ ਆਪਣੀ ਥਾਂ 'ਤੇ ਖੜੇ ਨੇ ਠੀਕ, ਪਰ ਉਹ ਵੀ ਉਦਾਸ ਨੇ। ਬਿਲਕੁਲ, ਕੀ ਹੋ ਗਿਆ ਇਹ ਕਿ ਸਾਡਾ ਲੀਡਰ ਜਿਹੜਾ ਹੈ ਉਹ ਸਿੱਖਾਂ ਦਾ ਲੀਡਰ ਹੋ ਕੇ ਸਿੱਖ ਨਹੀਂ ਲੱਗ ਰਿਹਾ, ਇਹ ਕਿਵੇਂ ਹੋ ਗਿਆ? ਪ੍ਰੋਫੈਸਰ ਸਾਹਿਬ, ਫਿਰ ਕੀ ਲੱਗਦਾ ਕਿ ਲੀਡਰ ਦੇ ਬਦਲਣ ਦੇ ਨਾਲ ਕੋਈ ਉਮੀਦ ਜਾਗ ਸਕਦੀ ਹੈ ਸਿੱਖ ਪੰਥ ਨੂੰ, ਸਿੱਖ ਕੌਮ ਨੂੰ? ਜਿਵੇਂ ਲਗਾਤਾਰ ਜਿਹੜੇ ਵਿਰੋਧ ਦੇ ਵਿੱਚ ਨੇ ਅਕਾਲੀ ਦਲ, ਭਾਵੇਂ ਡੈਮੋਕ੍ਰੈਟਿਕ ਵਾਲੇ ਹੋਣ, ਢੀਂਡਸਾ ਸਾਹਿਬ, ਬ੍ਰਹਮਪੁਰਾ ਸਾਹਿਬ, ਉਹ ਕਹਿੰਦੇ ਨੇ ਕਿ ਸਾਰੀਆਂ ਗਲਤੀਆਂ ਬਾਦਲ ਪਰਿਵਾਰ ਦੀਆਂ ਨੇ, ਇਹਨਾਂ ਨੂੰ ਪਾਸੇ ਕਰੋ, ਸਾਰਾ ਅਕਾਲੀ ਦਲ ਸਹੀ ਹੈ, ਕੀ ਉਹਦੇ ਨਾਲ ਮੁਕਤ ਹੋਇਆ ਜਾ ਸਕਦਾ? ਇਹ ਸਾਰੀ ਗੱਲ ਕਹੀ ਜਾ ਰਹੀ ਹੈ, ਪਰ ਉਹ ਜਿਹੜਾ ਸਿਆਸਤ ਦਾ ਬਦਲ, ਸਿਆਸਤ ਇੱਕ ਲੀਡਰ ਦਾ ਬਦਲ ਦੂਜਾ ਲੀਡਰ, ਇਹ ਮਸਲਾ ਨਹੀਂ ਹੈ। ਮਸਲਾ ਸਪਿਰਿਟ ਦੀ ਬਹਾਲੀ ਦਾ ਹੈ। ਅਕਾਲੀ ਦਲ ਦੀ ਸਪਿਰਿਟ ਜਿਹੜੀ ਆ 1920 ਦੇ ਮਤਲਬ ਜਿਹੜੀ ਹੈਗੀ ਆ ਆਪਣਾ ਉਹਨਾਂ ਦਾ ਆਦਰਸ਼ ਹੈ ਉਹਦੇ ਵਿੱਚ, ਉਹਦੇ 'ਚ ਲੜਾਈ ਕਰ ਰਹੀ ਹੈ। ਉਹ 1920 ਵਾਲਾ ਜਿਹੜਾ ਵਿਧਾਨ ਹੈ ਅਕਾਲੀ ਦਲ ਦਾ, ਉਹ 47 ਤੱਕ ਆਉਂਦਿਆਂ ਆਉਂਦਿਆਂ ਅੱਧਿਆਂ ਨੂੰ ਭੁੱਲ ਹੀ ਗਿਆ ਸੀ। ਉਹ ਜਿਹਨਾਂ ਨੂੰ ਨਹੀਂ ਭੁੱਲਿਆ ਸੀ ਉਹ ਮਤਲਬ ਮਾਸਟਰ ਤਾਰਾ ਸਿੰਘ ਤੱਕ ਸੀਗੇ ਬੰਦੇ ਜਿਹਨਾਂ ਨੂੰ ਨਹੀਂ ਭੁੱਲਿਆ ਹੋਇਆ ਸੀ, ਤੇ ਉਹ ਉਹਨਾਂ ਨਾਲ ਸਟਿੱਕ ਕਰਨ ਦੀ ਕੋਸ਼ਿਸ਼ ਕਰਦੇ ਰਹੇ। ਜਿਹੜੀ ਇਹ ਬਾਦਲ ਦੀ ਐਂਟਰੀ ਨਾਲ ਤੇ ਮਤਲਬ ਉਹ ਜਿਹੜਾ ਬਿਲਕੁਲ ਹੀ ਵਾਇਲੇਟ ਹੋ ਗਿਆ ਸੀ, ਪਾਸੇ ਹੋ ਗਿਆ ਸੀ ਉਹਦੇ ਨਾਲ, ਤੇ ਹਿੰਦੁਸਤਾਨ ਦਾ ਜਿਹੜਾ ਲੋਕਤੰਤਰੀ ਹੈ ਇਹ ਇਹਨਾਂ ਨਾਲ ਰਿਪਲੇਸ ਹੋ ਗਿਆ ਸੀ। ਇੱਕ ਵਾਰ, ਦੂਜੀ ਵਾਰ ਫਿਰ ਗੱਲ ਹੋਈ ਸੀਗੀ ਕਿ ਅਸੀਂ ਜਦੋਂ ਮਤਲਬ ਆਪਣਾ ਫੈਡਰਲ ਸਿਸਟਮ ਹੈ ਜਿਹੜਾ ਹਿੰਦੁਸਤਾਨ ਦਾ, ਇਹਨੂੰ ਇਹਦੇ ਵਿੱਚ ਜਦੋਂ ਕੇਂਦਰੀਕਰਨ ਦੇ ਹਿਸਾਬ ਨਾਲ ਕਾਂਗਰਸ ਨੇ ਇੰਟਰਫੇਅਰ ਕਰਨਾ ਸ਼ੁਰੂ ਕੀਤਾ, ਸਟੇਟਸ ਨੂੰ ਕਮਜ਼ੋਰ ਕਰਨਾ ਸ਼ੁਰੂ ਕੀਤਾ, ਤੇ ਉਹਦੇ 'ਚ ਅਨੰਦਪੁਰ ਸਾਹਿਬ ਦਾ ਮਤਾ ਨਿਕਲਿਆ ਸੀ। ਉਹ ਮਤਾ ਵੀ ਮਤਲਬ ਪੰਥਕ ਸੀਗਾ ਤੇ ਸਿੱਖ ਸਪਿਰਿਟ ਵਿੱਚ ਸੀਗਾ, ਤੇ ਉਹ ਸਾਰੀਆਂ ਸਟੇਟ, ਦੇਖੋ ਉਹਦਾ ਫਾਇਦਾ ਸਭ ਸਟੇਟ ਨੂੰ ਹੋਣਾ ਸੀ, ਪਰ ਲੜਾਈ ਇਕੱਲੇ ਪੰਜਾਬ ਦੇ ਗੱਲ ਪੈ ਗਈ। ਯਾਨੀ ਪੰਜਾਬ ਇੰਦਰਾ ਗਾਂਧੀ ਦੇ ਮਤਲਬ ਆ ਗਿਆ ਸਾਹਮਣੇ ਇਸ ਤਰ੍ਹਾਂ ਕਿ ਜਿਵੇਂ ਇਹੋ ਹੀ ਵਿਰੋਧ ਕਰ ਰਹੇ ਹੁੰਦੇ ਨੇ। ਫਿਰ ਉਹਦੇ ਵਿੱਚ ਜਿੰਨੀਆਂ ਮਤਲਬ ਨਰਮੀਆਂ ਆਈਆਂ ਉਹ ਸਾਰੀਆਂ ਬਾਦਲ ਦੀ ਅਗਵਾਈ ਵਿੱਚ ਆਈਆਂ ਨੇ। ਉਹਦੀ ਜਿਹੜੀ ਮਤਲਬ ਬਿਲਕੁਲ ਹੀ ਉਹ 'ਚ ਭੋਗ ਪਿਆ, ਉਹ ਉਦੋਂ ਪਿਆ ਜਦੋਂ ਮੋਗਾ ਕਾਨਫਰੰਸ ਵਿੱਚ ਇਹਨੂੰ ਪੰਜਾਬੀ ਪਾਰਟੀ ਡਿਕਲੇਅਰ ਕਰਤਾ ਗਿਆ, ਪੰਥਕ ਰਹੀ ਨਹੀਂ। ਇਸ ਵੇਲੇ ਤੇ ਕੋਈ ਲਾਂਭਾ ਦੇਣ ਜੋਗਾ ਹੀ ਨਹੀਂ ਹੈ, ਜਿਹੜੀ ਪਾਰਟੀ ਬਾਦਲ ਨੇ ਬਣਾਈ ਹੈ ਉਹ ਪੰਜਾਬੀ ਪਾਰਟੀ ਹੈ। ਬਿਲਕੁਲ, ਮੈਂ ਅੱਜ ਤੇਰੇ ਤੁਹਾਡੇ ਨਾਲ ਇਹ ਪਟਿਆਲੇ ਦੀ ਇੱਕ ਹਵਾਲੇ ਨਾਲ ਗੱਲ ਦੱਸਣਾ ਚਾਹੁੰਦਾ ਕਿ ਇੱਕ ਮਖੌਲ ਇੱਥੇ ਚੱਲਿਆ ਹੋਇਆ ਸੀ ਜੀ, ਛੇ ਜਦੋਂ ਮਤਲਬ ਜਨੇਜਾ ਪ੍ਰਧਾਨ ਬਣਿਆ ਜੀ, ਕਹਿੰਦਾ ਹੁਣ ਜਦੋਂ ਅਕਾਲੀ ਦਲ ਦਾ ਬੰਦਾ ਆਪਣੇ ਪ੍ਰਧਾਨ ਨੂੰ ਮਿਲਣ ਜਾਂਦਾ ਹੈ ਤੇ ਉਹਨੂੰ ਉਹ ਕਹਿੰਦੇ ਨੇ ਬੈਠੋ ਚਾਹ ਪੀਓ, ਪ੍ਰਧਾਨ ਜੀ ਸ਼ੇਵ ਕਰ ਰਹੇ ਨੇ, ਆ ਜਾਣਗੇ ਤੇ ਤੁਹਾਨੂੰ ਮਿਲ ਲੈਂਦੇ ਨੇ। ਅਕਾਲੀ ਦਲ ਦੀ ਮੈਨੂੰ ਇੱਕ ਨਹੀਂ ਸਮਝ ਆਉਂਦੀ ਕਿ ਇਹ ਕੀ ਮਜਬੂਰੀ ਆ ਅਕਾਲੀ ਦਲ ਦੀ, ਇਹਦੇ ਨਾਲ ਕਿੰਨੀਆਂ ਕੁ ਵੋਟਾਂ ਉਹਨੇ ਲੈ ਲਈਆਂ ਸਨ? ਬਿਲਕੁਲ, ਉਹ ਜਿਹਨਾਂ ਕੋਲ ਵੋਟਾਂ ਲੈ ਰਿਹਾ ਸੀ ਉਹਨਾਂ ਨਾਲ ਕੀ ਰਿਸ਼ਤਾ ਰਹਿ ਗਿਆ ਉਹਨਾਂ ਦਾ, ਜਿਹਨੂੰ ਉਹ 9 ਮਾਸ ਦਾ ਰਿਸ਼ਤਾ ਕਹਿ ਕੇ ਤੁਰਦੇ ਆ ਰਹੇ ਸਨ? ਉਹ ਮਤਲਬ ਉਹ ਕਿਸੇ ਦੀ ਸੈਲਫਿਸ਼ਨੈਸ ਸੀਗੀ? ਸਵਾਲ ਇਹ ਹੈ ਕਿ ਤੁਸੀਂ ਗੁਰੂ ਦੀ ਧਰਤੀ ਤੇ ਜਿਹੜੀ ਮਤਲਬ ਅਸੀਂ ਇੰਨਾ ਨੁਕਸਾਨ ਚੱਲਿਆ ਯਾਰ, ਅਸੀਂ ਸਾਰੇ ਮਤਲਬ ਪੰਜਾਬ ਨੂੰ 2 ਹਿੱਸਿਆਂ 'ਚ ਅੰਗਰੇਜ਼ ਵੰਡ ਗਏ, ਅੱਗੋਂ ਜਿਹੜੇ ਸਾਡੇ ਵਾਲਾ ਹਿੰਦੁਸਤਾਨ ਸੀ ਇਹਨਾਂ 3 ਹਿੱਸਿਆਂ 'ਚ ਵੰਡਤਾ, ਅਸੀਂ ਛੋਟੀ ਜਿਹੀ ਪੰਜਾਬੀ ਸੂਬਾ ਲੈ ਲਿਆ ਇਸ ਕਰਕੇ ਵੀ ਚਲੋ ਇੱਥੇ ਸਿੱਖ ਜਿਹੜਾ ਹੈ ਇਹ ਸਿੱਖ ਮੈਜੋਰਿਟੀ ਏਰੀਆ ਬਣ ਗਿਆ। ਸੁਖਵਿੰਦਰ, ਮੈਂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ, ਤੁਸੀਂ ਯੰਗ ਮੈਨ ਹੋ, ਇਹ ਜਿਹੜਾ ਸਿੱਖ ਮੈਜੋਰਿਟੀ ਏਰੀਆ ਹੈ ਇਹ ਜਿਹੜਾ ਉਹੀ 1930 ਦਾ ਵਾਅਦੇ ਵਰਗਾ ਹੈ। ਨਹਿਰੂ ਹਣੀ ਮੁਕਰਦੇ ਸਨ, ਮਸਾ ਬੜੀ ਮੁਸ਼ਕਿਲ ਨਾਲ ਬਣਾਇਆ ਗਿਆ, ਪਰ ਇਹਦੇ ਵਿੱਚ ਸਿੱਖਾਂ ਦੀ ਮੈਜੋਰਿਟੀ ਹੋਣ ਕਰਕੇ ਇਹਨੂੰ ਮਤਲਬ ਭਾਰਤ ਦੇ ਵਿਧਾਨ ਦੇ ਅੰਤਰਗਤ ਜਿਹੋ ਜਿਹਾ ਖਾਲਿਸਤਾਨ ਸੰਭਵ ਹੈ ਉਹ ਬਣ ਚੁੱਕਿਆ ਹੋਇਆ, ਹੁਣ ਉਹਨੂੰ ਸੰਭਾਲੋ। ਉਹ ਬਣੇ ਹੋਏ ਵਿੱਚ ਜਿਹੜਾ ਸਾਡਾ ਚੀਫ ਮਿਨਿਸਟਰ ਹੈ, ਜਿਹੜਾ ਅਕਾਲੀਆਂ ਦਾ ਚੀਫ ਮਿਨਿਸਟਰ ਹੈ, ਜਿਹੜਾ ਸਿੱਖ ਚੀਫ ਮਿਨਿਸਟਰ ਹੈ, ਉਹ ਤੇ ਬਰਗਾੜੀ ਵਾਲੇ ਚ ਫਸਿਆ ਫਿਰਦਾ। ਸਹੀ ਗੱਲ,
ਜਿਹੜਾ ਸਿੱਖ ਜੀ ਮਿਨਿਸਟਰ ਹੈ, ਜਿਹੜਾ ਅਕਾਲੀ ਮਿਨਿਸਟਰੀ ਹੈ, 10 ਸਾਲਾਂ ਵਿੱਚ ਉਹਨਾਂ ਨੇ ਉਹ DGP ਲਾ ਕੇ ਰੱਖਿਆ ਜਿਹੜਾ ਮਤਲਬ KPS ਗਿੱਲ ਨਾਲ ਮੁਕਾਬਲਾ ਕਰਦਾ ਸੀ ਸਿੱਖਾਂ ਨੂੰ ਮਾਰਨ 'ਚ। ਬਿਲਕੁਲ ਬਿਲਕੁਲ ਬਿਲਕੁਲ। ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਤੁਸੀਂ ਜੇ ਲਾਉਣਾ ਵੀ ਹੈ, ਤੁਹਾਡੀ ਲੜਾਈ ਜਿਹੜੀ ਹੈ ਉਹ ਅਮਰਿੰਦਰ ਨਾਲ ਹੈ, ਤੇ ਤੁਹਾਨੂੰ ਬੰਦਾ ਉਹ ਚਾਹੀਦਾ ਹੈ ਜਿਹੜਾ ਬੇਵਕੂਫਾ ਵਾਂਗੂ ਉਹਦੇ ਗੱਲ 'ਚ ਹੱਥ ਪਾ ਲਏ ਤੇ ਤੁਸੀਂ ਉਹਨੂੰ ਅੱਗੇ ਲੈਣ ਦਾ। ਤੁਹਾਨੂੰ ਕਿਉਂ ਨਾ ਸੋਚਿਆ ਗਿਆ ਇਹ ਕਿ ਇਹ ਬੰਦੇ ਦਾ ਇਮੇਜ ਜਿਹੜਾ ਸਿੱਖ ਮਾਇੰਡ ਵਿੱਚ ਕੀ ਹੈ? ਬਿਲਕੁਲ ਸਹੀ। ਹੁਣ ਉਸ ਹਾਲਤ ਵਿੱਚੋਂ ਨਿਕਲਦੇ ਹੋਏ ਅੱਜ ਅਸੀਂ ਬਰਗਾੜੀ ਦੀ ਆਜ ਪੋਲੀਟੀਸ਼ੀਅਨ ਤੋਂ ਬਿਲਕੁਲ ਨਹੀਂ ਕਰ ਸਕਦੇ। ਮੈਂ ਇਹ ਦਾਅਵੇ ਨਾਲ ਕਹਿਣਾ ਚਾਹੁੰਦਾ ਕਿ ਜਿਸ ਦਿਆਨੰਦਾਰੀ ਨਾਲ ਅਮਰਿੰਦਰ ਨੇ, ਜਿਸ ਦਿਆਨੰਦਾਰੀ ਨਾਲ ਕੁੰਵਰ ਵਿਜੇ ਪ੍ਰਤਾਪ ਨੇ ਕੰਮ ਕੀਤਾ ਹੈ, ਇਹਦੋਂ ਵੱਧ ਕੰਮ ਨਹੀਂ ਕੀਤਾ ਜਾ ਸਕਦਾ। ਜੇ ਕੋਰਟ ਨੇ ਇਹਦਾ ਇਹ ਹਾਲ ਕਰ ਦਿੱਤਾ ਹੈ ਤੇ ਇਹਦਾ ਮਤਲਬ ਇਹ ਹੋਇਆ ਕਿ ਪੋਲੀਟੀਸ਼ੀਅਨ ਨੂੰ, ਕਲਪ੍ਰੇਟ ਨੂੰ, ਅਮੀਰ ਨੂੰ ਤੁਸੀਂ ਮਤਲਬ ਧਾਰਮਿਕ ਸਪਿਰਿਟ ਵਿੱਚ ਹੱਥ ਨਹੀਂ ਪਾ ਸਕਦੇ। ਹੁਣ ਸਵਾਲ ਇਹ ਹੈ ਕਿ ਤੁਸੀਂ ਕਿਉਂ ਕਿਉਂ ਨਾ ਸੋਚਾਂਗਾ ਮੈਂ ਇਹ ਕਿ ਇਹ ਉਹ ਕਹਿੰਦੇ ਨੇ ਜੀ ਅਮਰਿੰਦਰ ਦੀ ਕਮਜ਼ੋਰੀ ਕਰਕੇ ਹੋਇਆ, ਪਰ ਮੈਂ ਇਹ ਕਿਉਂ ਨਾ ਸੋਚਾਂਗਾ ਕਿ ਭਾਜਪਾ ਸਰਕਾਰ ਹੈ ਤੇ ਸਰਸੇ ਵਾਲੇ ਸੰਤਰਾ ਹੋਣਗੇ, ਉਹ ਪੰਥ ਨਾਲ ਨਹੀਂ ਹੋ ਸਕਦੇ। ਤੇ ਜਿੱਥੇ ਮਤਲਬ ਮੋਦੀ ਔਰ ਸ਼ਾਹ ਦੀ ਜਿਹੜੀ ਜੋੜੀ ਹੈ, ਇਹ ਤੇ ਜੋ ਚਾਹੁੰਦੇ ਨੇ ਉਹ ਹੋ ਰਿਹਾ। ਬਿਲਕੁਲ, ਤੁਸੀਂ ਦੇਖੋ ਜਿਹੜੀ ਹੈ ਉਹ ਬੈਨ ਹੋ ਰਹੀ ਹੈ ਤੇ ਇਹ ਨਾ ਉਹੀ ਲੈਂਗੁਏਜ ਤੇ ਇਹ ਸ਼ਾਬਾਸ਼ ਹੋ ਰਹੀ ਹੈ। ਬਿਲਕੁਲ ਬਿਲਕੁਲ ਬਿਲਕੁਲ। ਹੁਣ ਇਸ ਹਾਲਤ ਵਿੱਚ ਅਸੀਂ ਮੁੜ ਕੇ ਫੇਰ ਆਪੋ ਦੀ ਲੜੀ ਜਾਂਦੇ ਹਾਂ, ਪਰ ਅਕਾਲੀਆਂ ਨੇ ਜਿਵੇਂ ਸੈਲੀਬ੍ਰੇਟ ਕੀਤਾ, ਉਹ ਸ਼ਰਮ ਆਉਣੀ ਚਾਹੀਦੀ ਸੀ ਯਾਰ, ਉਹਨਾਂ ਨੂੰ ਦੇਖਣ ਦੀ ਲੋੜ ਸੀ। ਮੈਂ ਜੇ ਤੇ ਉਹਨਾਂ ਨੇ ਆਪ ਵੀ ਕਰਵਾਇਆ ਉਹਦੇ 'ਚ, ਤਾਂ ਵੀ ਉਹ ਉਸ ਤਾਕਤ ਦੇ ਰਾਹੀਂ ਕਰਵਾਉਣਾ ਪੈਣਾ ਸੀ। ਹੁਣ ਇਹ ਜਿਹੜੀ ਇਹ ਜਿਹੜੀ ਇਹੋ ਜਿਹੀ ਗੱਲ ਹੈ, ਹੁਣ ਪਬਲਿਕ ਮਾਇੰਡ ਵਿੱਚ ਅਸੀਂ ਇਸ ਵੇਲੇ ਫਸੇ ਹੋਏ ਹਾਂ ਕਿ ਸਾਡਾ ਸੈਂਟਰ ਨਾਲ ਯੁੱਧ ਥਰੂ ਕਿਸਾਨ ਅੰਦੋਲਨ ਲੱਗਿਆ ਹੋਇਆ, ਪੰਜਾਬ ਸਾਰਾ ਉਹਦੇ ਨਾਲ ਹੈ, ਪੰਜਾਬ ਵਿੱਚ ਉਹਦੇ ਕੋਈ ਖਿਲਾਫ਼ ਨਹੀਂ। ਜਿਹੜੇ ਬੰਦੇ ਭਾਜਪਾਈਏ ਖਿਲਾਫ਼ ਨੇ ਉਹ ਵੀ ਇਸ ਕਰਕੇ ਖਿਲਾਫ਼ ਨੇ ਕਿ ਉਹਨਾਂ ਨੂੰ ਮਤਲਬ ਪਾਰਟੀ ਨਾਲ ਰਹਿਣਾ ਪੈ ਰਿਹਾ, ਜੇ ਉਹਨਾਂ ਨੂੰ ਮੌਕਾ ਮਿਲਿਆ ਤਾਂ ਉਹ ਵੀ ਭੱਜ ਜਾਣਗੇ। ਜੇ ਮਤਲਬ ਇਸ ਕਰਕੇ ਹੁਣ ਇਸ ਵੇਲੇ ਇਸ ਹਾਲਤ ਵਿੱਚ ਅਸੀਂ ਆਹ ਜਿਹੜਾ ਸਾਡੇ ਕੋਲ ਸਾਹਮਣੇ ਆ ਗਿਆ ਬਰਗਾੜੀ ਵਾਲਾ, ਇਹ ਇੱਕ ਨਵਾਂ ਫਿਨੋਮੈਨਾ ਆ ਗਿਆ। ਕਿਸਾਨ ਅੰਦੋਲਨ ਇਹ 'ਤੇ ਰਾਏ ਬਣਾ ਨਹੀਂ ਸਕਦਾ ਕਿਉਂਕਿ ਉਹਨਾਂ ਦੇ ਏਜੰਡੇ 'ਤੇ ਨਹੀਂ ਹੈ, ਹੁਣ ਹੋਰ ਕਿਸੇ ਦੀ ਕ੍ਰੈਡੀਬਿਲਿਟੀ ਹੈ ਨਹੀਂ ਗੀ। ਅਤੇ ਇਸ ਕਰਕੇ ਆਪਾਂ ਜਦੋਂ ਗੱਲ ਕਰ ਰਹੇ ਹਾਂ, ਤੁਸੀਂ ਇਹ ਗੱਲ ਕਰ ਰਹੇ ਹੋ, ਮੈਂ ਅਪਰੀਸ਼ੀਏਟ ਕਰਦਾ ਇਹਨੂੰ, ਵੀ ਅਸੀਂ ਘੱਟੋ ਘੱਟ ਲੋਕ ਚੇਤਨਾ ਵਿੱਚ ਕੋਈ ਗੱਲ ਲੈ ਕੇ ਤਾਂ ਜਾਈਏ ਨਾ। ਬਿਲਕੁਲ, ਅਤੇ ਲੋਕ ਚੇਤਨਾ ਵਿੱਚ ਲੈ ਕੇ ਇਹ ਜਾਣੀ ਹੈ ਕਿ ਇਸ ਵੇਲੇ ਜਿਹੜੀ ਬਰਗਾੜੀ ਦੇ ਬਾਰੇ ਵਿੱਚ ਅਕਾਲੀ ਦਲ ਦੇ ਐਟੀਚਿਊਡ ਨੇ, ਅਕਾਲੀ ਦਲ ਦੇ ਜਿਹੜਾ ਹੈਗਾ ਵਰਕਰ ਹੈ, ਜਿਹੜਾ ਉਹਦਾ ਕਾਡਰ ਹੈ, ਉਹਦੀ ਜਿਹੜੀ ਮਤਲਬ ਉਹਨੇ ਜਿਹੜਾ ਜਿਹੋ ਜਿਹਾ ਇਸ ਵੇਲੇ ਸਟੈਂਡ ਲੈ ਰੱਖਿਆ, ਉਹਦੇ ਨਾਲ ਇਹ ਸਾਬਤ ਹੋ ਗਿਆ ਕਿ ਉਹਨਾਂ ਨੂੰ ਅਕਾਲੀ ਦਲ ਦਾ ਫਿਕਰ ਨਹੀਂ ਹੈ, ਕਿਉਂਕਿ ਅਕਾਲੀ ਦਲ ਨਹੀਂ ਕਿਸੇ ਤਰ੍ਹਾਂ ਵੀ ਬਰਗਾੜੀ ਵਾਲੀ ਸਪਿਰਿਟ ਦੇ ਖਿਲਾਫ਼ ਭੁਗਤ ਸਕਦਾ। ਪਰ ਬਾਦਲ ਪਰਿਵਾਰ ਭੁਗਤਿਆ ਰਿਹਾ ਪਹਿਲਾਂ, ਤੇ ਬਾਦਲ ਪਰਿਵਾਰ ਹੁਣ ਵੀ ਭੁਗਤ ਸਕਦਾ। ਜੇ ਅਕਾਲੀ ਦਲ ਨੂੰ ਇਹ ਸਮਝ ਨਹੀਂ ਆ ਰਹੀ ਕਿ ਅੱਜ ਬਾਦਲ ਪਰਿਵਾਰ ਜਿਵੇਂ ਭੁਗਤ ਰਿਹਾ ਹੈ ਉਹਨਾਂ ਦੇ ਹੱਕ ਵਿੱਚ, ਉਹਨਾਂ ਦੇ ਖਿਲਾਫ਼ ਭੁਗਤ ਰਿਹਾ ਬਰਗਾੜੀ ਵਾਲੇ ਦੇ, ਉਹਦਾ ਕੱਲ੍ਹ ਨੂੰ ਅਕਾਲੀ ਕਿਵੇਂ ਜਵਾਬ ਦੇਣਗੇ? ਜੋ ਹਾਲ ਭਾਜਪਾ ਦਾ ਕਿਸਾਨ ਮੂਵਮੈਂਟ ਨੇ ਕਰਤਾ ਪੰਜਾਬ ਵਿੱਚ, ਇਹ ਹਾਲ ਬਾਦਲਾਂ ਦਾ ਆਲਰੇਡੀ ਮਤਲਬ ਇਹ ਕਰ ਚੁੱਕੀ ਹੋਈ ਹੈ ਬਰਗਾੜੀ ਵਾਲੀ ਜਿਹੜੀ ਸਿਚੁਏਸ਼ਨ ਹੈ। ਬਿਲਕੁਲ ਬਿਲਕੁਲ। ਹੁਣ ਇਹਦੇ ਨਤੀਜੇ ਤੇ ਭੁਗਤਣੇ ਪੈਣੇ ਨੇ। ਬਿਲਕੁਲ ਬਿਲਕੁਲ। ਦੋਨੇ ਅਰਬਨ ਵਾਜਪੇਈ ਦੇ ਖਿਲਾਫ਼ ਜਦੋਂ ਨਾਅਰੇ ਵੱਜਦੇ ਨੇ ਤੇ ਦੋਨੇ ਤੇ ਪਾਰਲੀਮੈਂਟ ਦੇ ਮੈਂਬਰ ਨੇ। ਬਿਲਕੁਲ ਬਿਲਕੁਲ। ਇਹਦੋਂ ਵੱਡੀ ਪੋਜੀਸ਼ਨ ਨਹੀਂ ਹੋ ਸਕਦੀ। ਬਿਲਕੁਲ ਸਹੀ। ਕੋਈ ਉਹਨਾਂ ਦੇ ਮਤਲਬ ਐਡਾ ਕੋਈ ਪਾਪ ਵੀ ਨਹੀਂ ਕੀਤਾ, ਪਰ ਉਹਨਾਂ ਦਾ ਐਟੀਚਿਊਡ ਜਿਹੜਾ ਸਿਰਫ ਸੈਲੀਬ੍ਰੇਟ ਕਰਨਾ ਇਹ ਫੈਸਲੇ ਨੂੰ ਹਾਈਕੋਰਟ ਦੇ ਨੂੰ। ਹਾਈਕੋਰਟ ਨੇ ਫੈਸਲਾ ਲਿਆ, ਆਪਣੀ ਸਮਝ 'ਚ ਲੈ ਲਿਆ ਜੀ, ਉਹ ਅੱਗੇ ਫਿਰ ਕੋਰਟ ਚੈਲੇਂਜ ਹੋ ਜੂਗਾ, ਉਹ ਵੀ ਆਪਣੀ ਸਮਝ 'ਚ ਲੈ ਲੈਣਗੇ। ਬਿਲਕੁਲ। ਜੇ ਜਦੋਂ ਅਸੀਂ 47 ਭੁਗਤ ਲਈ, ਜਦੋਂ ਅਸੀਂ 84 ਭੁਗਤ ਲਈ, ਉਹਦੇ ਮੁਕਾਬਲੇ ਸੁਖਵਿੰਦਰ ਸੋਚੋ ਵੀ ਇਹ ਬਰਗਾੜੀ ਵਾਲਾ ਮਸਲਾ ਤੇ ਕੀ ਹੈ ਫਿਰ, ਇਹ ਵੀ ਭੁਗਤ ਲਾਂਗੇ। ਪਰ ਉਹ ਜਿਹੜੇ ਨਾਲ ਜਿਹੜੀਆਂ ਲਕੀਰਾਂ ਪੈਣਗੀਆਂ ਸਾਡੀ ਮਤਲਬ ਰੂਹ ਤੇ, ਸਾਡੀ ਮਾਨਸਿਕਤਾ ਤੇ, ਸਾਡੇ ਦਿਮਾਗਾਂ ਤੇ, ਸਾਡੀ ਮਤਲਬ ਮਾਨਸਿਕਤਾ ਤੇ ਪੈਣਗੀਆਂ, ਉਹ ਨਹੀਂ ਭੁੱਲੀਆਂ ਜਾਂਦੀਆਂ, ਉਹਨਾਂ ਦੇ ਨਿਸ਼ਾਨ ਨਹੀਂ ਮਿਟਣੇ। ਬਿਲਕੁਲ। ਇਹ ਸਾਨੂੰ ਨਹੀਂ ਕਰਨਾ ਚਾਹੀਦਾ। ਬਿਲਕੁਲ ਬਿਲਕੁਲ। ਸਿੱਖ ਸੈਂਟੀਮੈਂਟਸ ਦੇ ਵਿੱਚ, ਸਿੱਖ ਮਨਾਂ ਦੇ ਵਿੱਚ ਜਿਹੜੀ ਪਛਾਣ, ਜਿਹੜੀ ਛਾਪ ਅਕਾਲੀ ਦਲ ਨੂੰ ਲੈ ਕੇ ਆ, ਜਿਹੜਾ ਦਰਦ ਝਲਕਦਾ ਕਿ ਅਕਾਲੀ ਦਲ ਜਿਹੜੀ ਸਾਡੀ ਨੁਮਾਇੰਦਾ ਜਥੇਬੰਦੀ, ਜਿਹਨੂੰ ਅਸੀਂ ਕਹਿ ਦਿੰਦੇ ਸੀ ਕਿ ਸਾਡੀ ਪਾਰਟੀ, ਸਾਡੀ ਨੁਮਾਇੰਦਾ ਜਥੇਬੰਦੀ, ਸਾਡੀ ਅਗਵਾਈ ਕਰਦੀ ਆ, ਉਹ ਇਸ ਮਿਹਣੇ ਨੂੰ ਕਿਉਂ ਨਹੀਂ ਮੰਨਦੀਆਂ, ਕਿਉਂ ਨਹੀਂ ਇਸ ਨੂੰ ਸਮਝਣ ਦੀ ਕੋਸ਼ਿਸ਼ ਕਰ ਰਹੀਆਂ
कि इहदे नाल जे अकाली दल निवाण विच आ रहे है, जे अकाली दल नूं लोक मेहणा मारदे ने, जे अकाली दल तों उम्मीदां वी रखदे ने कि अकाली दल जिहड़ा उह फिर एक बार सत्ता दे विच सरगर्म रहे, फिर एक बार सिखां दी नुमाइंदगी करे, इहनूं क्यों नहीं समझिया जा रहा है? इहनां भावनावां नूं क्यों दरकिनार कीता जांदा आ? देखो जी, तुसीं क्यों दी गल कह रहे हो ना, इहदा जवाब मैं नहीं दे सकदा, क्योंकि मैं तो सिर्फ इहदा जवाब इस तरह दे सकदा कि सियासत जिहड़ी है ना इन्नी गौमुखी हुंदी है, इन्नी सैल्फ सेंटर्ड हुंदी है, इन्नी अन्नी हुंदी है कि उहनूं इहो जिहियां गल्लां दिसदियां नहीं। हुण जिवें मतलब जे सुखबीर नूं तो उह गल दिसदी है जिहड़ी PDC दिखाउंदा, सुखबीर नूं तो उह गल दिसदी है जिहड़े उहदे चार फेरे जिहड़े बंदे इकट्ठे होए ने उह दसदे ने। बिल्कुल, उह ते उहनूं दिसदे ने वी उहनां दे वास्ते कोई समस्या ही नहीं है, इहदे लोक एवें ही करी जांदे ने, उहनां नूं तां ऐं ही लगदा होएगा। हुण मैं ये कहना भी जिहड़े जिहड़ा लीडरशिप इन्नी दूर भी नहीं देख सकती कि जिहड़ा हो रहा है उहनूं मतलब ध्यान च नहीं रख सकती, उहदे उहनूं ध्यान च रख के अपना एटीट्यूड नहीं चेंज कर सकती, उह ते लीडर होणा डिजर्व नहीं करती। बिल्कुल, इस करके उह क्यों कर रहे ने इह ते, इस करके मैं कहना उह अकाली नहीं रहे, अकालिया का फट्टा रह गया है, इस वेले फट्टे की लड़ाई है। एक फट्टा मान साहब लाई फिरते हैं, एक फट्टा ढींसा साहब लाई फिरते हैं, तो ये कई सारा सब तो वड्डा फट्टा ये लाई फिरते हैं बादल के। हुण सवाल यह है कि ये जो फट्टिया की सियासत जी है उहदे विच तुसीं न्याय कितों पालदे हो, सिद्धांत कितों पालदे हो, नैतिकता कितों पालदे हो, धर्म कितों पालदे हो? बिल्कुल, वो आ ही नहीं सकता। वो तो मतलब सुखबीर का सीधी जी गल है, सुखबीर का कोई अकाली भी नहीं है, उन्हें तो अकाली दल च कदे काम नहीं किया, वो तो अकाली दल में मतलब स्थापित किया गया। बादल साहब तो अकाली दल चो निकल के आए सन, थल्ले उठ के आए सन, उन्होंने एक एक अकाली का पता से, सुखबीर तो किसी का नहीं पता। हुण उहदी प्रॉब्लम की सी? प्रॉब्लम यह है कि जिहड़ा जिहड़ी गल ने मतलब गांधी परिवार मारता है कांग्रेस परिवारवाद ने, मोदी ने परिवारवाद का जिहड़ा लैके अपनी भाषणकारी नाल इस हद तक धक्क दिता कि वह कि नज़र ही नहीं आ रहे इन्हों ते, जे धक्या किसे नहीं, ये आप ही नज़र आना हट जाते हैं। तो मेरा आखिरी सवाल हुण ये है कि असी जो सारिया समस्यावां वल ध्यान मारदे आ तां इहदा हल की है? सिख हुण किधर जाण, अकाली दल वल जाण जां फिर उह कांग्रेस वल जाण जां उह आम आदमी पार्टी वल जाण जां ढींसा ग्रुप जां ब्रह्मपुरा वल जाण, क्योंकि किते ना किते तां सियासत तौर दे उत्ते उहनां नूं विचरना पैणा ही आ, किसे ना किसे वल तां उह आस रखणगे कि हुण असीं की करिए, इनसाफ ना इधर है ना उधर है, असीं करिए जाइए तां जाइए किधर? हल जिहड़े ने दो ही तरीकां दे हो सकदे ना, इक ते हो सकदा धर्म दी अगवाई विच कढ़िया होया हल, ते इक हो सकदा सियासत दी लड़ाई विच अगवाई विच निकलदा हल। सियासत की अगवाई में भी कोई हल नहीं निकल रहा, क्योंकि सियासत की अगवाई में जिहड़ा बादल ने सोचा सी वो अमरिंदर ने पहलों तो जोरा सिंह जज ने होंदे ही करता से उन्होंने रिपोर्ट नहीं दी, फिर एक जज ने होर करता, फिर वो रिपोर्ट नहीं मतलब उसते कोई नहीं हुई कार्रवाई, फिर सिट बन गई उन्हें कर दिता, वह नहीं हुई, कोर्टा ने कर लिया। जदों कोर्टा में वे बंदे फसन लगे तो उदों हाई कोर्ट चो जाके फैसला जोड़ा है इों आया भी जिमें कुछ होया ही नहीं हूँ, चलो सुप्रीम कोर्ट जाके जो सुनवाई होएगी, हूँ सुप्रीम कोर्ट सुनवाई है लमक जाएगी। इस करके तो सियासत की अगवाई में तो कोई हल निकल नहीं सकता, यदा सियासत की अगवाई में तो लड़ाई ही निकल सकती है, तो लड़ाई चल रही है, लड़ाई जी है ऊँधी पा के बेवकूफा वागू लड़न की हो सकती है, लड़ाई जी है सिर उच्चा करके मतलब है कि सच्चे बंदे वागू लड़न की हो सकती है, वो जरा जमाना फैसला करेगा, असी नहीं फैसला कर सकते। पर धर्म की अगवाई में जी गल जी है ना वो मैं चंगी लगती है, मैं समझ आए हाँ कि धर्म की अगवाई में लड़ाई जी है वह SCPC के प्लेटफॉर्म से ही हो सकती है। हुण अजे तक सिर्फ बादल परिवार करके SCPC के प्लेटफॉर्म तो ये बारे सोचा तक नहीं गया, अकाल तक के प्लेटफॉर्म से इस बारे सोचा तक नहीं गया। साढ़े दो वड्डे इंस्टीट्यूशन वह इंस्टीट्यूशन जोड़े ने उन्होंने उत्थे सोचा तक नहीं गया, वो कलपरेट कौन ने? उसे तो बादल परिवार ही है ना। हुण यह है भी जिन्ना चिर बादल परिवार को पंजाब विच ये जी लड़ाई है ना, इस लड़ाई का अंतम फैसला SCPC की इलैक्शन होना है, यदा जाके पंजाब की इलैक्शन नहीं होना। पंजाब की इलैक्शन तो एक दूजे आलरेडी बादल जिहड़ा परिवार है वह धक्या जा चुके हैं,
ਕਿ ਉਹ ਕਿਤੇ ਵੀ ਨਹੀਂ ਹੈਗਾ ਇਸ ਵੇਲੇ ਕੰਪੀਟੀਸ਼ਨ ਜਿਹੜਾ ਹੈ ਅਕਾਲੀਆਂ ਵਿੱਚ ਅਤੇ ਆਪ ਵਿੱਚ ਹੋ ਰਿਹਾ ਅਤੇ ਕਾਂਗਰਸ ਜਿਹੜੀ ਉਹ ਮੌਜ ਨਾਲ ਬੈਠੀ ਹੈ ਵੀ ਚੱਲ ਲੜੀ ਜਾਓ ਜੋ ਤੁਹਾਡੇ ਜੋ ਦੋ ਨੰਬਰ ਦੀ ਲੜਾਈ ਲੜ ਰਹੇ ਹੋ ਨਾ ਇੱਕ ਨੰਬਰ ਦੀ ਤਾਂ ਨਹੀਂ ਲੜ ਰਹੇ ਹੁਣ ਇਹ ਇਹੋ ਜਿਹੀ ਸਿਚੁਏਸ਼ਨ ਵਿੱਚ ਜੇ ਮਤਲਬ ਇੱਕ ਉਹ ਪੋਲੀਟਿਕਸ ਵਾਲੇ ਕੀ ਕਰਦੇ ਨੇ ਮੈਂ ਉਹਦੇ ਵਿੱਚ ਜਾਣਾ ਵੀ ਨਹੀਂ ਚਾਹੁੰਦਾ ਮੇਰਾ ਕੋਈ ਉਹ ਫੀਲਡ ਵੀ ਨਹੀਂ ਹੈ ਮੈਂ ਨਹੀਂ ਚਾਹੁੰਦਾ ਮੈਂ ਮੇਰਾ ਫੀਲਡ ਇਹ ਹੈ ਕਿ ਸਿਆਸਤ ਜਿਹੜੀ ਹੈ ਉਹ ਸਿੱਖੀ ਨੂੰ ਸੂਟ ਨਹੀਂ ਕੀਤੀ ਅਤੇ ਸਿੱਖ ਸਿਆਸਤਦਾਨ ਤੋਂ ਸਿੱਖੀ ਨੂੰ ਬਚਾਏ ਜਾਣ ਦੀ ਲੋੜ ਹੈ ਸਿੱਖ ਸਿਆਸਤਦਾਨ ਤੋਂ ਸਿੱਖੀ ਨੂੰ ਬਚਾਏ ਜਾਣ ਦੀ ਲੋੜ ਹੈ ਜਿੰਨੀ ਲੋੜ ਬਾਦਲ ਤੋਂ ਬਚਾਏ ਜਾਂਦੀ ਹੈ ਉਨੀ ਲੋੜ ਹੀ ਮਾਨ ਤੋਂ ਬਚਾਏ ਜਾਂਦੀ ਹੈ ਉਨੀ ਲੋੜ ਹੀ ਅਮਰਿੰਦਰ ਤੋਂ ਬਚਾਈ ਜਾਂਦੀ ਹੈ ਉਨੀ ਲੋੜ ਹੀ ਢੀਂਡਸੇ ਤੋਂ ਬਚਾਈ ਜਾਂਦੀ ਹੈ ਇਹਨਾਂ ਨੂੰ ਆਪਣੀ ਲੜਾਈ ਜਿਹੜੀ ਹੈ ਸਿਆਸਤ ਦੇ ਖੇਤਰ ਵਿੱਚ ਲੜਨੀ ਚਾਹੀਦੀ ਹੈ ਇਹ ਜਿਹੜਾ ਖੇਤਰ ਹੈ ਇਹਨਾਂ ਨੂੰ ਖਾਲੀ ਛੱਡਣਾ ਚਾਹੀਦਾ ਉੱਥੇ ਸਿੱਖਾਂ ਨੂੰ ਆਪਣੇ ਫੈਸਲੇ ਆਪ ਕਰਨੇ ਚਾਹੀਦੇ ਨੇ ਜਦੋਂ ਵੋਟਰ ਹੀ ਉੱਥੇ ਸਿੱਖ ਹੈ ਤੇ ਮਸਲਾ ਹੀ ਸਿੱਖੀ ਦਾ ਇਹ ਮਸਲਾ ਤੇ ਸਿੱਖੀ ਤੋਂ ਬਿਨਾਂ ਕਿਸੇ ਦਾ ਹੈ ਨਹੀਂ ਸੀ ਪੰਜਾਬੀਆਂ ਦਾ ਮਸਲਾ ਤੇ ਸਿੱਖਾਂ ਕਰਕੇ ਬਣਿਆ ਨਾ ਬਿਲਕੁਲ ਬਿਲਕੁਲ ਜੇ ਸਿੱਖਾਂ ਦਾ ਮਸਲਾ ਤੇ ਸਿੱਖਾਂ ਕੋਲ ਪਲੇਟਫਾਰਮ ਹੈ ਉੱਥੇ ਨਿਬੇੜ ਲੈਣਗੇ ਮੈਂ ਹੈਰਾਨ ਇਸ ਗੱਲ ਦੇ ਹਾਂ ਕਿ ਮੈਂ ਮਤਲਬ ਐਜ ਏ ਪ੍ਰੋਫੈਸਰ ਇਹ ਚੰਗੀ ਤਰ੍ਹਾਂ ਸੋਚੀ ਸਮਝ ਮੇਰੀ ਰਾਏ ਹੈ ਕਿ ਮੈਨੂੰ ਪੰਜਾਬ ਵਿੱਚ ਵਿਚਾਰ ਸਵੇਰੇ ਮੈਂ ਅਕਾਲੀਆਂ ਦੇ ਨਾਲ ਰਿਹਾ ਮੈਂ ਆਪ ਅਕਾਲੀ ਰਿਹਾ ਆਪ ਅਕਾਲੀ ਹਾਂ ਇਸ ਵੇਲੇ ਵੀ ਮੈਂ ਆਪਣੇ ਆਪ ਨੂੰ ਅਕਾਲੀ ਮੰਨਦਾ ਕਿ ਅਕਾਲੀਆਂ ਵਿੱਚੋਂ ਅਕਾਲੀਅਤ ਇਸ ਹੱਦ ਤੱਕ ਮਰ ਗਈ ਹੈ ਕਿ ਉਹਨਾਂ ਵਿੱਚੋਂ ਕੋਈ ਮਤਲਬ ਅਸੀਂ ਧਰਮ ਦੀ ਆਸ ਹੀ ਨਹੀਂ ਸਾਨੂੰ ਧਰਮ ਦਾ ਕੋਈ ਗੱਲ ਹੀ ਨਹੀਂ ਕਰਦਾ ਸਿਆਸਤ ਦੀ ਗੱਲ ਕਰਦੇ ਨੇ ਕਿ ਉੱਥੇ ਜਗੀਰ ਕੌਰ ਨੇ ਬੈਠਣਾ ਹੈ ਉੱਥੇ ਗੋਬਿੰਦ ਨੇ ਬੈਠਣਾ ਹੈ ਉੱਥੇ ਨਿਆਲੇ ਨੇ ਬੈਠਣਾ ਉੱਥੇ ਗਿਆਨੀ ਨੇ ਬੈਠਣਾ ਇਹ ਲੜਾਈ ਹੋ ਰਹੀ ਹੈ ਬਿਲਕੁਲ ਬਿਲਕੁਲ ਅਕਾਲ ਤਖ਼ਤ ਦੀ ਜਥੇਦਾਰੀ ਕਿਹਦੇ ਕੋਲ ਹੋਣੀ ਚਾਹੀਦੀ ਇਹ ਲੜਾਈ ਹੋ ਰਹੀ ਹੈ ਉਹ ਭਾਈ ਇਹ ਲੜਾਈ ਨਹੀਂ ਹੈ ਏਜੰਡਾ ਹੀ ਨਹੀਂ ਹੈ ਕੋਈ ਸਾਡੇ ਕੋਲ ਅਸੀਂ ਤਾਂ ਏਜੰਡਾ ਲੈਸਨੈਸ ਦੇ ਮਾਰੇ ਹੋਏ ਹਾਂ ਵਰਗਾੜੀ ਆਪਣੇ ਆਪ ਵਿੱਚ ਏਜੰਡਾ ਨਹੀਂ ਹੈ ਵਰਗਾੜੀ ਏਜੰਡਾ ਲੈਸਨੈਸ ਦੇ ਸਪੇਸ ਵਿੱਚ ਖਲੋਤੀ ਹੋਈ ਇੱਕ ਘਟਨਾ ਹੈ ਉਸ ਘਟਨਾ ਨੂੰ ਅੰਡਰਸਟੈਂਡ ਕਰਕੇ ਉਸ ਘਟਨਾ ਦੇ ਨਾਲ ਤੁਰਨ ਦੀ ਜਾਚ ਸਿੱਖ ਲੈਣੀ ਚਾਹੀਦੀ ਹੈ ਔਰ ਉਸ ਘਟਨਾ ਨਾਲ ਤੁਰਾਂਗੇ ਤੇ ਸਿਰ ਉੱਚਾ ਕਰਕੇ ਤੁਰਾਂਗੇ ਤੇ ਅਸੀਂ ਮਤਲਬ ਉਹ ਘਟਨਾ ਨਾਲ ਤੁਰ ਸਕਾਂਗੇ ਸਾਡੇ ਹੀ ਬੰਦੇ ਮੁੰਡੇ ਮਰੇ ਸੀ ਨਾ ਮੇਰੇ ਹੀ ਗੁਰੂ ਗ੍ਰੰਥ ਸਾਹਿਬ ਦੇ ਮਤਲਬ ਅੰਗ ਜਿਹੜੇ ਨੇ ਉਹ ਖਿਲਾਰੇ ਗਏ ਸੀ ਨਾ ਕੋਈ ਗੱਲ ਨਹੀਂ ਅਸੀਂ ਤੇ ਉਹਨਾਂ ਸਿਚੁਏਸ਼ਨ ਵਿੱਚੋਂ ਵੀ ਲੰਘ ਕੇ ਜਿਉਂਦੇ ਰਹੇ ਹਾਂ ਜਦੋਂ ਸਾਡਾ ਮਤਲਬ ਸਰੋਵਰ ਪੂਰ ਦਿੱਤਾ ਗਿਆ ਸੀ ਜਦੋਂ ਅਕਾਲ ਤਖ਼ਤ ਢਾ ਦਿੱਤਾ ਗਿਆ ਸੀ ਤੇ ਇਹ ਸਿਚੁਏਸ਼ਨ ਵੀ ਹੈ ਇਹ ਸਿਚੁਏਸ਼ਨ ਇੱਕ ਦੁਸ਼ਮਣ ਦੀ ਕ੍ਰੀਏਟ ਕੀਤੀ ਹੋਈ ਹੈ ਤੇ ਉਹਨੂੰ ਦੁਸ਼ਮਣ ਦੀ ਸਿਚੁਏਸ਼ਨ ਵਾਂਗੂ ਲੈਣਾ ਚਾਹੀਦਾ ਬਿਲਕੁਲ ਸਹੀ ਗੱਲ ਉਸ ਦੁਸ਼ਮਣ ਨਾਲ ਜਿਹਨਾਂ ਨੇ ਭਰਾਤਰੀ ਭਾਵ ਰੱਖਿਆ ਉਸ ਦੁਸ਼ਮਣ ਨੂੰ ਜਿਹਨਾਂ ਨੇ ਸ਼ਹਿ ਦਿੱਤੀ ਉਸ ਦੁਸ਼ਮਣ ਨੂੰ ਜਿਹਨਾਂ ਨੇ ਰਸਤਾ ਦਿੱਤਾ ਉਹਨਾਂ ਦੀ ਨਿਸ਼ਾਨਦੇਹੀ ਹੋਣੀ ਚਾਹੀਦੀ ਹੈ ਉਹ ਨਿਸ਼ਾਨਦੇਹੀ ਕਰਨ ਵਾਸਤੇ ਚਲੋ ਬੰਦਾ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਤੇ ਉਹ ਮਤਲਬ ਗਿਣਤੀਆਂ ਮਿਣਤੀਆਂ 'ਚ ਸਿਆਸਤ ਵਾਂਗੂ ਸੋਚਣਾ ਸ਼ੁਰੂ ਕਰ ਦਿੰਦੇ ਨੇ ਧਰਮ ਵਾਂਗੂ ਸੋਚਣਾ ਹੀ ਨਹੀਂ ਸ਼ੁਰੂ ਕਰਦੇ ਮੈਂ ਨੌਜਵਾਨਾਂ ਨਾਲ ਗੱਲ ਕਰਦਾ ਰੋਜ਼ ਮੈਨੂੰ ਟੈਲੀਫੋਨ ਆਉਂਦੇ ਨੇ ਮੈਂ ਉਹਨਾਂ ਨੂੰ ਕਹਿਣਾ ਭਾਈ ਤੁਸੀਂ ਘਰ ਸੰਭਾਲ ਲਓ SCBC ਸੰਭਾਲ ਲਓ ਜੇ SCBC ਸੰਭਾਲੀ ਗਈ ਪੰਜਾਬ ਸੰਭਾਲਿਆ ਗਿਆ ਜਿਹੜਾ ਪੰਜਾਬੀ ਸੂਬਾ ਹੈ ਇਹ SCBC ਦੀ ਸ਼ਾਨ ਵਾਸਤੇ ਬਣਿਆ ਸੀ SCBC ਨੇ ਸ਼ਾਨਦਾਰ ਕਹਾਉਣੇ ਚਾਹੁੰਦੇ SCBC 'ਚ ਕੀ ਹੈ ਐਲੀਗੇਸ਼ਨ ਹੀ ਐਲੀਗੇਸ਼ਨ ਨੇ ਜੇ ਪ੍ਰਗਤੀ ਹੋਇਆ ਤੇ ਉੱਥੇ ਕਿਹੜੇ ਸਰੂਪ ਚੋਰੀ ਨਹੀਂ ਹੋਏ ਉਹ ਵੀ ਇਸ਼ੂ ਜਿਹੜਾ ਹੈ ਉਹਨੂੰ ਧਾਰਮਿਕ ਤੌਰ ਤੇ ਨਹੀਂ ਸਾਹਮਣੇ ਲਿਆਂਦਾ ਕਿਸੇ ਨੇ ਉਹਨੂੰ ਵੀ ਇਸ ਕਰਕੇ ਲਿਆਂਦਾ ਕਿ ਸਿਆਸਤ ਕਰਨੀ ਉਹਦੇ ਨਾਲ ਮਤਲਬ ਪੰਕਚਰ ਕਰਨ ਵਾਸਤੇ ਚਲੋ ਮੈਨੂੰ ਨਹੀਂ ਮੈਨੂੰ ਇਹ ਤੇ ਨਹੀਂ ਇਤਰਾਜ਼ ਹੈ ਮੈਂ ਕਹਿੰਦਾ ਵੀ ਕਿਸੇ ਵੇਲੇ ਗੱਲ ਜਿਹੜੀ ਹੈ ਉਹਦੇ ਵਿੱਚੋਂ ਠੀਕ ਗੱਲਾਂ ਕੱਢੀ ਜਾਂਦੇ ਕਿ ਮੇਰੀ ਮੈਂ ਕੋਈ ਉਹਦੇ ਬਾਰੇ ਨਿਰਣਾ ਨਹੀਂ ਲੈਂਦਾ ਪਰ ਮੈਂ ਇਹ ਜ਼ਰੂਰ ਕਹਿਣਾ ਕਿ ਪੰਜਾਬ ਪ੍ਰੈਜ਼ੈਂਟ ਪੰਜਾਬੀ ਸੂਬੇ ਵਿੱਚ ਜੇ ਸਿੱਖੀ ਕਿਸੇ ਵੀ ਫਾਰਮ ਤੋਂ ਕਿਸੇ ਵੀ ਐਂਗਲ ਤੋਂ ਹਿੱਟ ਹੁੰਦੀ ਹੈ ਤੇ ਇਹ ਸਾਡੇ ਵਾਸਤੇ ਬਹੁਤ ਮਾੜੀ ਗੱਲ ਹੈ ਇਹ ਸਾਡੀ ਤੇ ਇੱਕ ਐਸਾ ਲਾਹਨਤ ਹੈ ਕਿ ਅਸੀਂ ਆਪਣੇ ਆਪ ਨੂੰ ਆਪ ਹੀ ਨਹੀਂ ਸੰਭਾਲ ਸਕਦੇ ਬਿਲਕੁਲ ਸੁਖਵਿੰਦਰ ਤੂੰ ਸੋਚ ਕਿ ਸਿੱਖ ਜਿਹੜਾ ਇੰਡੀਵਿਜੁਅਲੀ ਹਿੰਦੁਸਤਾਨ ਦਾ ਪ੍ਰਾਈਮ ਮਿਨਿਸਟਰ ਹੋ ਸਕਦਾ 10 ਸਾਲ ਰਿਹਾ ਮਨਮੋਹਨ ਸਿੰਘ ਬਿਲਕੁਲ ਸਹੀ ਗੱਲ ਮਨਮੋਹਨ ਸਿੰਘ ਨੂੰ ਦੇਖ ਗੁਰਦੁਆਰਾ ਇੱਕ ਦਿਨ ਨਹੀਂ ਸੰਭਾਲ ਸਕਦਾ ਅਸੀਂ ਇਹ ਸਿਚੁਏਸ਼ਨ ਸਾਰੀ ਸਿਆਸਤ ਨਾਲ ਨਹੀਂ ਕੀਤੀ ਹੋਈ ਹੈ ਨਾ ਸਾਨੂੰ ਇਤਰਾਜ਼ ਹੀ ਕਰਨਾ ਆਉਂਦਾ ਨਾ ਅਸੀਂ ਗੁਰੂ ਅੱਗੇ ਮਤਲਬ ਮੱਥਾ ਟੇਕਣ ਜਾਂਦੇ ਹਾਂ ਪਰ ਉੱਥੋਂ ਮਤਲਬ ਆਪਣੇ ਤੌਰ ਤੇ ਇਹ ਸੌਦੇਬਾਜ਼ੀ ਕਰਕੇ ਨਿਕਲਦੇ ਹਾਂ ਵੀ ਮੱਥਾ ਜਿੰਨਾ ਚੌਕੇ ਟੇਕਿਆ ਕਰਨਾ ਕੀ ਹੈ ਚਲੋ ਐਨੀ ਹਾਓ ਮੈਨੂੰ ਉਹ ਵੀ ਬੱਚੇ ਚੰਗੇ ਲੱਗਦੇ ਨੇ ਜਿਹੜੇ ਇੰਨਾ ਵੀ ਕਰਦੇ ਮੱਥਾ ਤੇ ਟੇਕਦੇ ਨੇ ਤੇ ਇਹਦੇ ਵਿੱਚੋਂ ਕੋਈ ਗੱਲ ਨਿਕਲ ਆਏਗੀ ਮੇਰੀ ਆਸ ਨਹੀਂ ਮੁੱਕੀ ਮੈਂ ਡਿਸਕਰੇਜ ਨਹੀਂ ਹੋਇਆ ਮੇਰੀ ਇਸ ਉਮਰ ਤੇ ਆਣ ਕੇ ਵੀ ਮੇਰਾ ਵਿਸ਼ਵਾਸ ਹੈ ਇਹ ਗੁਰੂ ਦੀ ਖੇਡ ਹੈ
ਇਹ ਉਹਦੀ ਲੀਲਾ ਹੈ। ਉਹਦੀ ਲੀਲਾ ਵਿੱਚ ਇਹ ਪਾਤਰ ਜਿਹੜੇ ਨੇ, ਇਹ ਸਿੱਖ ਜਿਹੜੇ ਨੇ, ਆਪਣੀ ਮਤਲਬ ਹੋਂਦ ਤੋਂ ਮਤਲਬ ਮੁਨਕਰ ਹੋ ਰਹੇ ਨੇ, ਅਤੇ ਇਹ ਬਹੁਤ ਘਾਟੇ ਬੰਦਾ ਸੌਦਾ ਕਰ ਰਹੇ ਨੇ। ਇਹਨਾਂ ਨੂੰ ਸਿਆਸਤ, ਇਹਨਾਂ ਨੂੰ ਮਤਲਬ ਨਿਆਮਤਾਂ, ਇਹਨਾਂ ਨੂੰ ਜਾਇਦਾਦਾਂ, ਜੋ ਮਰਜ਼ੀ ਮਿਲ ਜਾਣ, ਪਰ ਜੇ ਉਹ ਗੁਰੂ ਦੀ ਨਿਗਾਹ ਵਿੱਚੋਂ ਡਿੱਗ ਗਏ, ਮੁੜ ਕੇ ਨਿਗਾਹ ਵਿੱਚ ਟਿਕਾਏ ਨਹੀਂ ਜਾ ਸਕਣਗੇ। ਇਸ ਕਰਕੇ ਗੁਰੂ ਦੀ ਨਿਗਾਹ ਵਿੱਚ ਟਿਕੇ ਰਹਿਣ ਵਾਸਤੇ ਸਾਨੂੰ ਮਤਲਬ ਕੋਸ਼ਿਸ਼ ਕਰਨੀ ਚਾਹੀਦੀ ਹੈ। ਮੇਰੀ ਇਹ ਅਰਦਾਸ ਵੀ ਹੈ, ਮੇਰੀ ਇਹ ਇੱਛਾ ਵੀ ਹੈ। ਸ਼ੁਕਰੀਆ ਪ੍ਰੋਫੈਸਰ ਸਾਹਿਬ, ਬਹੁਤ ਬਹੁਤ ਧੰਨਵਾਦ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸੋ ਮੇਰੇ ਨਾਲ ਮੌਜੂਦ ਸਨ ਉੱਘੇ ਵਿਦਵਾਨ ਪ੍ਰੋਫੈਸਰ ਬਲਕਾਰ ਸਿੰਘ। ਦਰਦ ਜਿਹੜਾ ਉਹ ਸ਼ਬਦਾਂ ਦੇ ਵਿੱਚੋਂ ਹੀ ਪਤਾ ਲੱਗਦਾ ਹੈ ਕਿ ਕਿਸ ਤਰ੍ਹਾਂ ਅਕਾਲੀ ਦਲ ਕਿਸ ਤਰ੍ਹਾਂ ਸਿੱਖ ਸਿਆਸਤ ਨੂੰ, ਕਿਸ ਤਰ੍ਹਾਂ ਸਿੱਖਾਂ ਦੀਆਂ ਭਾਵਨਾਵਾਂ ਨੂੰ, ਹਿਰਦਿਆਂ ਨੂੰ ਬਲੂੰਦਰਿਆ ਗਿਆ। ਅਤੇ ਅੱਜ ਵੀ ਉਮੀਦ, ਜਿਵੇਂ ਪ੍ਰੋਫੈਸਰ ਸਾਹਿਬ ਨੇ ਕਿਹਾ ਕਿ ਉਮੀਦ ਹੈ ਕਿ ਗੁਰੂ ਇਨਸਾਫ ਜ਼ਰੂਰ ਕਰੇਗਾ। ਇਹ ਗੁਰੂ ਦੀ ਖੇਡ ਹੈ ਕਿਸ ਤਰ੍ਹਾਂ ਵਾਪਰ ਰਹੀ ਹੈ। ਅੱਜ ਵੀ ਅਕਾਲੀ ਦਲ ਨੂੰ ਕੰਧ 'ਤੇ ਲਿਖਿਆ ਬਾਦਲ ਪਰਿਵਾਰ ਨੂੰ ਪੜ੍ਹ ਲੈਣਾ ਚਾਹੀਦਾ। ਤੁਸੀਂ ਆਪਣੇ ਵਿਚਾਰ ਕਮੈਂਟ ਜ਼ਰੂਰ ਕਰਿਓ। ਪੰਜਾਬੀ ਸਟਾਰ ਟੀਵੀ ਨੂੰ ਸਬਸਕ੍ਰਾਈਬ ਕਰੋ। ਮੈਨੂੰ ਇਜਾਜ਼ਤ ਦਿਓ। ਧੰਨਵਾਦ।